बंधन अनेक बार सर्व कला समरथ डोलन तेरा कौ प्रभु नानक दे कर हथ ज्ञान अंजन गुर दिया ज्ञान अंधेर विनाश हर कृपा ते संत भेटिया नानक मन परगास याही कुल ते प्रगट होए ताही कुल को नाम पुन द्वादश गुरिंद कौ मेरी है प्रणाम। परम सत्कार जो सतगुरु जी दे पावन पवित्र दरबार विच बैठी हुई साध संगत जीओ अपनियां मन बिरतियां नूं एकागर करन दे लई रसना नूं पवित्र करन लई एक वारी सारे ही रल के आखिए धन श्री सतगुरु जगजीत सिंह सच्चे पातशाह। सतगुरु अंगद देव सच्चे पातशाह जी दा पावन पवित्र इतिहास आप जी लड़ीबद्ध श्रवण कर रहे से इतिहास इतों तक पहुंचा है कि खडूर दे वासियां ने सतगुरु अंगद देव सच्चे पातशाह जी नूं पिंडों बाहर कढ़िया। अमरदास जी नूं इस गल दा पता लगा, उन्होंने आण के खडूर दे विच बारिश करवाई, तपे नूं मरवाया ते जदों सारा कुछ करके सतगुरु अंगद देव सच्चे पातशाह जी दे कोल पहुंचे ते सतगुरु जी बहुत ही ज़्यादा नाराज होए क्योंकि अमरदास जी ने करामात दिखाई सी। सतगुरु अमरदास सच्चे पातशाह जी ने सतगुरु अंगद देव सच्चे पातशाह जी तो माफ़ी मंगी। इस तों बाद जिहड़े खडूर दे वासी सन वह सतगुरां नूं मनाउण दे वास्ते सतगुरु अंगद देव सच्चे पातशाह जी दे कोल पहुंचे। सतगुरु अंगद देव सच्चे पातशाह जी ने वचन किया कि मैं किसी दे नाल नाराज नहीं हाँ, मैं ते जिथे बैठा हाँ उथे ही खुश हाँ। पर बहुता ज़्यादा जदों पिंड दे वासियां ने जोर लाया तो सतगुरु सच्चे पातशाह जी ने वचन किया कि मैं हट भी नहीं बहुता करता, जे तुसीं कहिंदे हो ते मैं तुहाडे नाल पिंड वापस चलिया जाना। परसों इत्थों तक इतिहास पहुंचा सी, अज इत्थों अगे मैं प्रारंभ करदा। है बो यहां के जय बो ग्राम एक सम वहर के बैठे ताम। सतगुरु अंगद देव सच्चे पातशाह जी उन्हां नूं कहिंदे ने कि जिवें इत्थे असीं बैठे हाँ इसे वांग असीं पिंड दे विच जा के बैठना है। गुरु जी कहिंदे ने कि घर बैठना भी साडे वास्ते उसे तरह का है ते किसे बाहर उजाड़ जंगल दे विच बहना भी इको वर्गा है उसे तरह का। जेकर तुम परसान समुदाय ले संग चलो बसें तिस थाए। सतगुरु अंगद देव सच्चे पातशाह जी कहिंदे ने कि असीं तुहाडी प्रसन्नता लैणी चाहुंदे आ, असीं तुहाडी खुशी लैणी चाहुंदे आ, जेकर मैनू पिंड लिजा के ही तुसीं खुश हुंदे हो ते सतगुरु सच्चे पातशाह जी कहिंदे ने मैनू लै चलो खडूर दे विच, मैं ते समां ही गुजारना है उत्थे जा के गुजार लवांगा। गुरु जी ने आख्या कि जेकर तुसीं मैनू आख्या कि पिंडों बाहर निकल जा इसे भी साडी भलाई आ ते मैं पिंड नूं छड के आ गया, ते जे हुण तुसी कहिंदे हो कि वापस पिंड चलो असीं इसे गल दे विच खुश हाँ ते गुरु जी कहिंदे ने मैं उवें कर लें। बेद न खेद हमरे कछ नाही समो बितावे बैठे जाही। गुरु जी कहिंदे ने ना नखेद है ना ही बिद है, किसे काम करन दी आग्या हुंदी है विधि ते जे ना करना होवे उन्नू आख्या जांदा है नखेद। गुरु जी कहिंदे ने कि ना साडी किते जान तो ना है ते ना ही किसे जगह जान दी हां है। कहण तो पावे कि मैं हां ना नहीं करदा, जिवें तुसीं कहिंदे हो उवें कर लैना हां, मैं ते अपनी जिंदगी दे समें नूं गुजारना है जंगल दे विच बह के भी गुजारांगा, जे तुसीं पिंड कहिंदे हो
ਤੇ ਉੱਥੇ ਚਲੇ ਜਾਵਾਂਗਾ। ਸੁਣ ਹਰ ਖੇ ਨਰ ਔਰ ਸਮੁਦਾਈ, ਕਹਿ ਕਰ ਸਤਿਗੁਰ ਲੀਏ ਉਠਾਈ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅਰਜ ਨੂੰ ਪ੍ਰਵਾਨ ਕੀਤਾ, ਖਡੂਰ ਜਾਣਾ ਮੰਨ ਲਿਆ, ਉਸ ਵੇਲੇ ਸਾਰੇ ਜਿਹੜੇ ਲੋਕ ਸੀ ਉਹ ਬਹੁਤ ਹੀ ਜ਼ਿਆਦਾ ਖੁਸ਼ ਹੋਏ ਨੇ, ਔਰ ਉਹਨਾਂ ਨੇ ਅਰਜ ਕਰਕੇ ਫਿਰ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਉੱਥੋਂ ਉਠਾ ਲਿਆ। ਸਿੱਖਣ ਸਿਰ ਪਰਯੰਕ ਉਚਵਾਏ, ਅਪਰ ਵਾਸਤ ਕਛ ਲੈ ਗਮ ਨਾਏ। ਜਿਹੜੇ ਸਤਿਗੁਰਾਂ ਦੇ ਸਿੱਖ ਸੇਵਕ ਸੀ ਉਹਨਾਂ ਨੇ ਸਤਿਗੁਰਾਂ ਦੇ ਪਲੰਗ ਨੂੰ ਆਪਣੇ ਸਿਰ ਦੇ ਉੱਤੇ ਚੁੱਕ ਲਿਆ, ਹੋਰ ਜਿਹੜੇ ਦਾਸ ਸਨ ਉਹਨਾਂ ਨੇ ਜਿਹੜੀਆਂ ਲੋੜੀਂਦੀਆਂ ਵਸਤੂਆਂ ਜਿਹੜੀਆਂ ਕਿ ਖਡੂਰ ਦੇ ਵਿੱਚੋਂ ਲੈ ਕੇ ਆਏ ਸਨ ਉਹਨਾਂ ਨੂੰ ਚੁੱਕ ਲਿਆ। ਇਸ ਤਰੀਕੇ ਦੇ ਨਾਲ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਚੱਲ ਪਏ। ਸ੍ਰੀ ਅੰਗਦ ਕੇ ਸੰਗ ਸਿਧਾਰੇ, ਸਿੱਖ ਜਾਟ ਸਗਲੇ ਪਰਵਾਰੇ। ਹੁਣ ਸਤਿਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਜੀ ਖਡੂਰ ਦੇ ਵੱਲ ਵਾਪਸ ਜਾ ਰਹੇ ਨੇ, ਜਿਹੜੇ ਸਤਿਗੁਰਾਂ ਦੇ ਸਿੱਖ ਨੇ ਉਹ ਵੀ ਨਾਲ ਜਾ ਰਹੇ ਨੇ, ਜਿਹੜੇ ਉਹਨਾਂ ਜੱਟਾਂ ਸਾਰਿਆਂ ਦੇ ਪਰਿਵਾਰ ਨੇ ਉਹ ਵੀ ਨਾਲ ਹੀ ਵਾਪਸ ਪਰਤ ਰਹੇ। ਮਾਰਗ ਚੱਲੇ ਆਏ ਗੁਰ ਸਵਾਮੀ, ਸਮਚਿਤ ਆਨੰਦ ਅੰਤਰ ਜਾਮੀ। ਗ੍ਰੰਥਾਕਾਰ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਇਸ ਤਰੀਕੇ ਦੇ ਨਾਲ ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮ ਦ੍ਰਿਸ਼ਟੀ ਹਨ, ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਚਿੱਤ ਹਮੇਸ਼ਾ ਹੀ ਆਨੰਦ ਦੇ ਵਿੱਚ ਮਗਨ ਰਹਿੰਦਾ ਹੈ, ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੰਤਰਜਾਮੀ ਨੇ, ਐਸੇ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਰਸਤੇ ਦੇ ਉੱਤੇ ਚਲੇ ਆ ਰਹੇ ਨੇ, ਜਿਹੜੇ ਦੁਨੀਆਂ ਦੇ ਸਵਾਮੀ ਨੇ ਮਾਲਕ ਨੇ। ਪੰਥ ਵਿਖੇ ਪੈਰੋ ਪੁਰ ਗ੍ਰਾਮੋ, ਖੀਓ ਪੱਲੇ ਕੋ ਤਹ ਤਾਮੋ। ਜਿਸ ਪਾਸੇ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਾ ਰਹੇ ਨੇ ਖਡੂਰ ਦੇ ਵੱਲ, ਕਵੀ ਜੀ ਕਹਿੰਦੇ ਨੇ ਕਿ ਰਸਤੇ ਦੇ ਵਿੱਚ ਇੱਕ ਪਿੰਡ ਆਉਂਦਾ ਸੀ ਜਿਸ ਪਿੰਡ ਦਾ ਨਾਂ ਸੀ ਭੈਰੋਂਪੁਰ, ਔਰ ਉਸ ਭੈਰੋਂਪੁਰ ਪਿੰਡ ਦੇ ਵਿੱਚ ਖੀਓ ਭੱਲੇ ਨਾਂ ਦਾ ਇੱਕ ਆਦਮੀ ਰਹਿੰਦਾ ਸੀ। ਸੁਣ ਤਿਆਵਗਣ ਸਤਿਗੁਰ ਕੇਰਾ, ਮਿਲਿਓ ਆਣ ਕਰ ਪਾਓ ਕਨੇਰਾ। ਉਹ ਜਿਹੜਾ ਖੀਓ ਭੱਲਾ ਸੀ ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਅਨੰਨ ਸੇਵਕ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਇੱਥੋਂ ਦੀ ਲੰਘ ਰਹੇ ਨੇ, ਤੇ ਸਤਿਗੁਰਾਂ ਦੇ ਆਉਣੇ ਨੂੰ ਸੁਣ ਕੇ ਉਹ ਬਹੁਤ ਹੀ ਜ਼ਿਆਦਾ ਪ੍ਰੇਮ ਦੇ ਵਿੱਚ ਭਰਿਆ, ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਉਹ ਆਣ ਕੇ ਮਿਲਿਆ। ਕਿਉਂਕਿ ਜਦੋਂ ਵੀ ਕਿਸੇ ਨੂੰ ਪਤਾ ਲੱਗਦਾ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਆਉਣਾ ਹੁੰਦਾ ਹੈ, ਫਿਰ ਸਤਿਗੁਰਾਂ ਦੇ ਜਿਹੜੇ ਸਿੱਖ ਨੇ ਉਹ ਬਹੁਤ ਹੀ ਜ਼ਿਆਦਾ ਪ੍ਰਸੰਨ ਹੁੰਦੇ ਨੇ। ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਲਿਖਦੇ ਨੇ, ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ, ਕਿ ਮੇਰੇ ਮਨ ਨੂੰ ਉਦੋਂ ਆਨੰਦ ਹੋ ਗਿਆ ਜਦੋਂ ਸੁਣਿਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਆ ਰਹੇ ਨੇ। ਇਸ ਤਰੀਕੇ ਦੇ ਨਾਲ ਇੱਕ ਜਗ੍ਹਾ ਹੋਰ ਵੀ ਗੁਰਬਾਣੀ ਦੇ ਵਿੱਚ ਪਾਠ ਆਉਂਦਾ ਹੈ, ਮਨ ਚਾਓ ਭਇਆ ਪ੍ਰਭ ਆਗਮ ਸੁਣਿਆ, ਹਰ ਗਾਓ ਸਖੀ ਗ੍ਰਹਿ ਮੰਦਰ ਬਣਿਆ। ਜਦੋਂ ਪ੍ਰਭੂ ਦਾ ਸਤਿਗੁਰੂ ਦਾ ਆਉਣਾ ਸੁਣਿਆ ਹੈ ਉਸ ਵੇਲੇ ਕਹਿੰਦੇ ਨੇ ਕਿ ਆਖਿਆ ਜਾਂਦਾ ਹੈ ਕਿ ਹੇ ਸਖੀ ਹੇ ਸਹੇਲੀਓ, ਮੰਗਲਾਂ ਦੇ ਖੁਸ਼ੀਆਂ ਦੇ ਗੀਤ ਗਾਓ, ਕਿਉਂਕਿ ਉਸ ਵੇਲੇ ਜਿਹੜਾ ਗ੍ਰਹਿ ਹੈ ਨਾ ਗ੍ਰਹਿ ਮੰਦਰ ਬਣਿਆ, ਜਿਹੜਾ ਘਰ ਹੈ ਨਾ ਉਹ ਮੰਦਰ ਵਰਗਾ ਪਵਿੱਤਰ ਬਣ ਜਾਂਦਾ ਹੈ। ਇਸ ਤਰੀਕੇ ਦੇ ਨਾਲ ਜਦੋਂ ਉਸ ਖੀਓ ਭੱਲੇ ਨੂੰ ਪਤਾ ਲੱਗਾ ਕਿ ਸਤਿਗੁਰੂ ਜੀ ਆ ਰਹੇ ਨੇ, ਉਹ ਬਹੁਤ ਜ਼ਿਆਦਾ ਖੁਸ਼ ਹੋਇਆ ਔਰ ਪ੍ਰੇਮ ਦੇ ਨਾਲ ਆਣ ਕੇ ਸਤਿਗੁਰਾਂ ਨੂੰ ਮਿਲਿਆ। ਬਹੁ ਬੇਨਤੀ ਜੁਤ ਬੰਧਨ ਕਰੀ, ਕਹਿਤ ਪਾਇਓ ਸਫਲੀ ਇਹ ਕਰੀ। ਬਹੁਤ ਹੀ ਬੇਨਤੀ ਦੇ ਨਾਲ ਉਹਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਉੱਤੇ ਨਮਸਕਾਰ ਕੀਤੀ ਹੈ ਔਰ ਕਹਿਣ ਲੱਗਾ, ਸਫਲੀ ਇਹ ਘੜੀ, ਇਹ ਸੱਚੇ ਪਾਤਸ਼ਾਹ ਇਹ ਜਿਹੜੀ ਘੜੀ ਹੈ ਧੰਗਤਾ ਦੇ ਯੋਗ ਹੈ, ਸਫਲ ਘੜੀ ਹੈ ਜਿਹਦੇ ਵਿੱਚ ਮੈਨੂੰ ਤੁਹਾਡਾ ਦਰਸ਼ਨ ਹੋਇਆ। ਗੁਰਬਾਣੀ ਦੇ ਵਿੱਚ ਪਾਠ ਆਉਂਦਾ ਹੈ, ਤਨ ਸੋ ਵੇਲਾ ਜਿਤ ਦਰਸ਼ਨ ਕਰਨਾ। ਉਹ ਜਿਹੜਾ ਵੇਲਾ ਹੈ ਉਹ ਧੰਗਤਾ ਦੇ ਯੋਗ ਹੁੰਦਾ ਹੈ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਦਰਸ਼ਨ ਹੁੰਦਾ ਹੈ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਮੈਂ ਐਸੇ ਸਤਿਗੁਰੂ ਦੇ ਦਰਸ਼ਨਾਂ ਤੋਂ
ਵਾਰੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ, ਬਲਹਾਰ ਜਾਂਦਾ ਹਾਂ। ਇਸ ਤੋਂ ਇਲਾਵਾ ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਪਣੀ ਬਾਣੀ ਦੇ ਵਿੱਚ ਲਿਖਦੇ ਨੇ, ਧਨ ਸੋ ਵੇਲਾ ਘੜੀ ਧਨ, ਧਨ ਮੂਰਤ ਪਲ ਸਾਰ, ਧਨ ਸੋ ਦਿਨ ਸੰਜੋਗੜਾ, ਜਿਤ ਡਿੱਠਾ ਗੁਰਦਰਸਾਰ। ਕਹਿੰਦੇ ਨੇ ਕਿ ਉਹ ਵੇਲਾ ਧਨ ਹੁੰਦਾ ਹੈ, ਉਹ ਘੜੀ ਧਨ ਹੁੰਦੀ ਹੈ, ਉਹ ਮੂਰਤ ਉਹ ਪਲ ਸਾਰੇ ਦੇ ਸਾਰੇ ਧਨ ਹੁੰਦੇ ਨੇ, ਜਿਹੜੇ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਦੀਦਾਰਾ ਹੁੰਦਾ। ਹੁਣ ਇਸ ਵੇਲੇ ਕਹਿ ਰਿਹਾ ਹੈ ਉਹ ਖੀਓ ਪੱਲਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਇਹ ਜਿਹੜੀ ਘੜੀ ਹੈ ਨਾ, ਅੱਜ ਸਫਲ ਹੋ ਗਈ ਹੈ, ਤੁਹਾਡਾ ਦਰਸ਼ਨ ਨਸੀਬ ਹੋਇਆ। ਟਿਕੋ ਆਪ ਮੈਂ ਲਿਆਉ ਯਹਾਰਾ, ਅਚਵੋ ਕਰਨਾ ਕਰੋ ਉਦਾਰਾ। ਉਸਨੇ ਅਰਜ ਕੀਤੀ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰਕੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਕੇ ਥੋੜਾ ਚਿਰ ਇੱਥੇ ਹੀ ਤੁਸੀਂ ਟਿਕ ਜਾਓ। ਸੱਚੇ ਪਾਤਸ਼ਾਹ ਮੈਂ ਤੁਹਾਡੇ ਛਕਣ ਦੇ ਵਾਸਤੇ ਪ੍ਰਸ਼ਾਦ ਪਾਣੀ ਤਿਆਰ ਕਰਦਾ। ਰਾਓ ਰੰਕ ਕੋ ਪਰਖਤ ਕੋਇ ਨਾ, ਸਮਸਰ ਜਾਣਤ ਹੋ ਤੁਮ ਦੋਇਨ। ਕਹਿੰਦਾ ਕਿ ਸੱਚੇ ਪਾਤਸ਼ਾਹ ਤੁਸੀਂ ਰਾਓ ਤੇ ਰੰਕ ਨੂੰ ਪਰਖਦੇ ਨਹੀਂ ਹੋ, ਭਾਵ ਕਿ ਭਾਵੇਂ ਕੋਈ ਅਮੀਰ ਹੋਵੇ ਭਾਵੇਂ ਕੋਈ ਗਰੀਬ ਹੋਵੇ, ਤੁਸੀਂ ਦੋਵਾਂ ਨੂੰ ਇੱਕੋ ਜਿਹਾ ਜਾਣਦੇ ਹੋ। ਕਹਿੰਦੇ ਨੇ ਕਿ ਤੁਸੀਂ ਪ੍ਰੇਮ ਦੀ ਭਾਵਨਾ ਨੂੰ ਪਰਖ ਕਰਕੇ ਦੋਵਾਂ ਨੂੰ ਇੱਕੋ ਜਿਹਾ ਜਾਣ ਕੇ ਉਹਨਾਂ ਦਾ ਇੱਕੋ ਜਿਹਾ ਸਨਮਾਨ ਕਰਦੇ ਹੋ। ਭਾਉ ਬਿਲੋ ਕੋ ਭੋਜਨ ਖਾਤੇ, ਲਾਲੋ ਕਰ ਸ੍ਰੀ ਨਾਨਕ ਜਾਤੇ। ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਉਹ ਕਹਿੰਦਾ ਹੈ ਖੀਓ ਭੱਲਾ ਕਿ ਤੁਸੀਂ ਭਾਵਨਾ ਨੂੰ ਪਰਖਦੇ ਹੋ, ਤੁਸੀਂ ਪ੍ਰੇਮ ਨੂੰ ਪਰਖਦੇ ਹੋ। ਜਿਸ ਤਰ੍ਹਾਂ ਕਿ ਮਰਯਾਦਾ ਹੈ, ਸੁਣਿਆ ਹੈ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਲਕ ਭਾਗੋ ਦੇ ਪਕਵਾਨਾਂ ਨੂੰ ਛੱਡ ਕੇ ਸ਼ੂਦਰ ਲਾਲੋ ਦੇ ਘਰ ਦੇ ਵਿੱਚ ਰਹੇ ਸਨ ਤੇ ਉਹਨਾਂ ਦਾ ਪ੍ਰਸ਼ਾਦਾ ਪਾਣੀ ਉਹਨਾਂ ਨੇ ਪ੍ਰਵਾਨ ਕੀਤਾ ਸੀ। ਇਸ ਤਰੀਕੇ ਦੇ ਨਾਲ ਇਹ ਸੱਚੇ ਪਾਤਸ਼ਾਹ ਤੁਸੀਂ ਪ੍ਰੇਮ ਨੂੰ ਪਰਖਦੇ ਹੋ, ਤੁਸੀਂ ਉੱਚੀ ਜਾਂ ਮਾੜੀ ਜਾਤ ਨੂੰ ਜਾਂ ਅਮੀਰੀ ਤੇ ਗਰੀਬੀ ਨੂੰ ਨਹੀਂ ਪਰਖਦੇ, ਕਿਉਂਕਿ ਪਰਮੇਸ਼ਰ ਜਿਹੜਾ ਹੈ ਉਹ ਪਿਆਰ ਦਾ ਭੁੱਖਾ ਹੁੰਦਾ ਹੈ, ਉਹ ਪ੍ਰੇਮ ਦਾ ਭੁੱਖਾ ਹੁੰਦਾ ਹੈ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਮਹਾਭਾਰਤ ਦੀ ਕਥਾ ਨੂੰ ਅਸੀਂ ਚੰਗੀ ਤਰ੍ਹਾਂ ਪੜ੍ਹਿਆ ਹੈ, ਸੁਣਿਆ ਹੈ, ਜਿਸ ਦੇ ਵਿੱਚ ਪ੍ਰਸੰਗ ਆਉਂਦਾ ਹੈ ਕਿ ਇੱਕ ਵੇਲੇ ਭਗਵਾਨ ਕ੍ਰਿਸ਼ਨ ਜੀ ਚੱਲ ਪਏ ਦੁਰਯੋਧਨ ਨੂੰ ਮਿਲਣ ਦੇ ਵਾਸਤੇ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਦੇ ਵਿੱਚ ਵੀ ਇਹ ਸਾਖੀ ਆਉਂਦੀ ਹੈ। ਜਦੋਂ ਦੁਰਯੋਧਨ ਨੂੰ ਪਤਾ ਲੱਗਾ ਕਿ ਭਗਵਾਨ ਕ੍ਰਿਸ਼ਨ ਆ ਰਹੇ ਨੇ, ਰਾਜ ਸਭਾ ਦੇ ਵਿੱਚ ਬੈਠਾ ਸੀ ਤੇ ਮਨ ਦੇ ਵਿੱਚ ਸੋਚਣ ਲੱਗਾ ਕਿ ਜਦੋਂ ਰਾਜ ਸਭਾ ਦੇ ਵਿੱਚ ਆਉਣਗੇ ਤੇ ਮੈਨੂੰ ਮਜਬੂਰੀ ਦੇ ਮਾਰਿਆਂ ਉੱਠ ਕੇ ਖੜਾ ਹੋਣਾ ਪਵੇਗਾ ਤੇ ਮੇਰਾ ਬੜਾ ਨਿਰਾਦਰ ਹੋਵੇਗਾ, ਕਿਉਂਕਿ ਮੈਂ ਰਾਜਾ ਤੇ ਉਹ ਇੱਕ ਗਵਾਲਾ। ਕਹਿੰਦਾ ਕਿ ਜੇ ਮੈਂ ਉੱਠ ਕੇ ਮਿਲਾਂਗਾ ਮੇਰਾ ਨਿਰਾਦਰ ਹੋਵੇਗਾ, ਤੇ ਜੇ ਮੈਂ ਉੱਠ ਕੇ ਨਾ ਮਿਲਿਆ ਤੇ ਉਹ ਮੰਨੇ ਹੋਏ ਅਵਤਾਰ ਨੇ, ਉਹ ਵੀ ਮਾੜੀ ਗੱਲ ਹੈ। ਫਿਰ ਵਿਚਾਰਿਆ ਦੁਰਯੋਧਨ ਨੇ, ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਉਸਨੇ ਫਿਰ ਵਿਉਂਤ ਸੋਚੀ ਤੇ ਉੱਠ ਕੇ ਉੱਥੋਂ ਰਾਜ ਸਭਾ ਦੇ ਵਿੱਚੋਂ ਹਾਥੀਆਂ ਦੇ ਤਬੇਲੇ ਦੇ ਵਿੱਚ ਚਲਾ ਗਿਆ। ਮਨ ਦੇ ਵਿੱਚ ਵਿਚਾਰਿਆ ਦੁਰਯੋਧਨ ਨੇ ਕਿ ਉੱਥੇ ਮੈਂ ਵੀ ਖੜਾ ਹੋਵਾਂਗਾ, ਉਹ ਵੀ ਪਹੁੰਚ ਜਾਣਗੇ, ਦੋਵੇਂ ਖੜੇ ਹੋਵਾਂਗੇ, ਆਓ ਜੀ ਮਹਾਰਾਜ, ਆਓ ਜੀ ਮਹਾਰਾਜ, ਸਤਿ ਸ੍ਰੀ ਅਕਾਲ ਹੋ ਜਾਏਗੀ, ਇਸ ਕਰਕੇ ਮੇਰਾ ਪਰਦਾ ਬਣਿਆ ਰਹੇਗਾ। ਇਹ ਮਨ ਦੇ ਵਿੱਚ ਸੋਚਿਆ ਤੇ ਸਾਧ ਸੰਗਤ ਜੀ ਜਿਹੜਾ ਮਿਲਣ ਵਾਸਤੇ ਆ ਰਿਹਾ ਸੀ ਉਹ ਕੋਈ ਸਧਾਰਨ ਮਨੁੱਖ ਨਹੀਂ ਸੀ, ਉਹ ਕੋਈ ਸਧਾਰਨ ਆਦਮੀ ਨਹੀਂ ਸੀ। ਭਗਵਾਨ ਕ੍ਰਿਸ਼ਨ ਨੇ ਜਦੋਂ ਇਸ ਦੀ ਵਿਉਂਤ ਨੂੰ ਵਿਚਾਰਿਆ ਤੇ ਭਗਵਾਨ ਕ੍ਰਿਸ਼ਨ ਦੁਰਯੋਧਨ ਦੇ ਘਰ ਹੀ ਨਾ ਗਏ, ਉਹਦੇ ਮਹਿਲਾਂ ਦੇ ਵਿੱਚ ਹੀ ਨਾ ਗਏ, ਉਹ ਅੱਗੇ ਪ੍ਰੇਮੀ ਬਿਦਰ ਦੇ ਘਰ ਦੇ ਵਿੱਚ ਚਲੇ ਗਏ। ਤੇ ਜਦੋਂ ਇਸ ਗੱਲ ਦਾ ਪਤਾ ਲੱਗਾ ਦੁਰਯੋਧਨ ਨੂੰ ਕਿ ਮੇਰੇ ਘਰ ਦੇ ਵਿੱਚ ਨਹੀਂ ਆਏ, ਸਾਡੇ ਦਾਸ ਦੇ ਘਰ ਦੇ ਵਿੱਚ ਚਲੇ ਗਏ ਨੇ, ਉਸ ਵੇਲੇ ਬਹੁਤ ਜ਼ਿਆਦਾ ਖਫਾ ਹੋਇਆ ਦੁਰਯੋਧਨ। ਤੇ ਜਦੋਂ ਭਗਵਾਨ ਸਾਹਮਣੇ ਆਏ ਤੇ ਫਿਰ ਉਹਨਾਂ ਨੂੰ ਉਲਾਂਭਾ ਜਿਹਾ ਦਿੰਦਾ। ਜਿਸ ਤਰ੍ਹਾਂ ਕਿ ਇਸ ਕਥਾ ਨੂੰ ਬਿਆਨ ਕੀਤਾ ਹੈ ਭਾਈ ਗੁਰਦਾਸ ਜੀ ਨੇ, ਉਸ ਦਾ ਇਸ ਤਰ੍ਹਾਂ ਪ੍ਰਮਾਣ ਹੈ ਕਿ ਦੁਰਯੋਧਨ ਨੇ ਕਿਸ ਤਰ੍ਹਾਂ ਆਖਿਆ ਭਗਵਾਨ ਕ੍ਰਿਸ਼ਨ ਨੂੰ। ਭਾਈ ਗੁਰਦਾਸ ਜੀ ਲਿਖਦੇ ਨੇ, ਆਇਆ ਸੁਣਿਆ ਬਿਦਰ ਦੇ ਬੋਲੇ ਦੁਰਯੋਧਨ ਹੋਏ ਰੁੱਖਾ। ਜਦੋਂ ਆਉਣਾ ਸੁਣਿਆ ਕਿ ਮੇਰੇ ਘਰ ਮਹਿਲਾਂ ਦੇ ਵਿੱਚ ਨਹੀਂ ਆਏ ਭਗਵਾਨ, ਬਿਦਰ ਦੇ ਘਰ ਦੇ ਵਿੱਚ ਚਲੇ ਗਏ ਨੇ, ਤੇ ਜਦੋਂ ਸਾਹਮਣੇ ਮਹਾਰਾਜ ਕ੍ਰਿਸ਼ਨ ਜੀ ਆਏ ਤੇ ਬੋਲੇ ਦੁਰਯੋਧਨ ਹੋਏ ਰੁੱਖਾ। ਬੜੀ ਰੁੱਖੀ ਬਾਣੀ ਦੇ ਵਿੱਚ ਭਗਵਾਨ ਕ੍ਰਿਸ਼ਨ ਦੁਰਯੋਧਨ ਇੰਜ ਕਹਿੰਦਾ, ਕਹਿੰਦਾ ਘਰ ਸਾਡੇ ਛੱਡ ਕੇ ਬੋਲੇ ਦੇ ਘਰ ਜਾਏ ਕਿ ਸੁੱਖਾ।
ਕਹਿੰਦਾ ਭਗਵਾਨ ਤੁਸੀਂ ਸਾਡੇ ਘਰ ਨੂੰ ਛੱਡ ਕੇ ਸਾਡੇ ਗੋਲੇ ਦਾਸ ਦੇ ਘਰ ਦੇ ਵਿੱਚ ਚਲੇ ਗਏ, ਕਿ ਸੁੱਖਾ ਉੱਥੇ ਤੁਹਾਨੂੰ ਕਿਸ ਤਰ੍ਹਾਂ ਦੇ ਸੁੱਖ ਦੀ ਪ੍ਰਾਪਤੀ ਹੋਈ? ਕਹਿੰਦਾ ਭੀਖਮ ਦਰੋਣਾ ਕਰਨ ਤਜ ਸਭਾ ਸਿਗਾਰ ਵੱਡੇ ਮਨੁੱਖਾ। ਹੇ ਮਹਾਰਾਜ, ਦੇਖੋ ਸਾਡੀ ਸਭਾ ਦੇ ਵਿੱਚ ਭੀਸ਼ਮ ਪਿਤਾਮਾ ਵਰਗੇ ਯੋਧੇ, ਇਸ ਤੋਂ ਇਲਾਵਾ ਦਰੋਣਾਚਾਰਿਆ ਜੀ ਜਿਹੜੇ ਕਿ ਸਾਰਿਆਂ ਦੇ ਗੁਰੂ ਸਨ ਉਹ ਵੀ ਨੇ, ਇਸ ਤੋਂ ਇਲਾਵਾ ਕਹਿੰਦਾ ਹੈ ਕਿ ਕਰਨ ਵਰਗਾ ਯੋਧਾ, ਅਰਜਨ ਵਰਗੇ ਯੋਧੇ, ਇਸ ਤਰ੍ਹਾਂ ਦੇ ਕਹਿੰਦੇ ਨੇ ਕਿ ਜਿਹੜੇ ਸਭਾ ਦੇ ਸਿਗਾਰ ਆਦਮੀ ਸੀ ਉਹਨਾਂ ਸਾਰਿਆਂ ਨੂੰ ਛੱਡ ਕੇ ਤੁਸੀਂ ਸਾਡੇ ਗੋਲੇ ਦੇ ਘਰ ਦੇ ਵਿੱਚ ਚਲੇ ਗਏ, ਦੱਸੋ ਉੱਥੇ ਤੁਹਾਨੂੰ ਕਿਸ ਤਰ੍ਹਾਂ ਦੇ ਸੁੱਖ ਦੀ ਪ੍ਰਾਪਤੀ ਹੋਈ? ਕਹਿੰਦਾ ਹੈ ਚੁੰਗੀ ਜਾਏ ਵਲਾਇਨ ਸਭਨਾ ਦੇ ਜੀ ਅੰਦਰ ਤੁਖਾ। ਕਹਿੰਦਾ ਹੈ ਕਿ ਉਸਦੀ ਝੁੱਗੀ ਦੇ ਵਿੱਚ ਤੁਸੀਂ ਜਾ ਕੇ ਚਰਨ ਪਾਏ, ਸਾਡੇ ਸਾਰਿਆਂ ਦੇ ਮਨਾਂ ਦੇ ਵਿੱਚ ਬੜੀ ਇਹ ਤੁਖ ਤੁਖੀ ਲੱਗੀ ਹੋਈ ਹੈ ਕਿ ਤੁਸੀਂ ਇਸ ਤਰ੍ਹਾਂ ਕਿਉਂ ਕੀਤਾ। ਉਸ ਵੇਲੇ ਫਿਰ ਦੁਰਯੋਧਨ ਦੇ ਸਵਾਲ ਦਾ ਭਗਵਾਨ ਕ੍ਰਿਸ਼ਨ ਨੇ ਜਿਸ ਤਰ੍ਹਾਂ ਦਾ ਜਵਾਬ ਦਿੱਤਾ ਹੈ ਉਹਨੂੰ ਵੀ ਅੰਕਿਤ ਕੀਤਾ ਹੈ ਭਾਈ ਗੁਰਦਾਸ ਜੀ ਨੇ। ਭਾਈ ਗੁਰਦਾਸ ਜੀ ਲਿਖਦੇ ਨੇ, ਹੱਸ ਬੋਲੇ ਭਗਵਾਨ ਜੀ ਸੁਣੋ ਰਾਜਾ ਹੋਏ ਸਨਮੁਖਾ। ਹੱਸ ਕੇ ਭਗਵਾਨ ਕ੍ਰਿਸ਼ਨ ਜੀ ਕਹਿਣ ਲੱਗੇ, ਦੁਰਯੋਧਨ ਮੇਰੇ ਸਾਹਮਣੇ ਹੋ ਕੇ ਜਰਾ ਮੇਰੀ ਗੱਲ ਨੂੰ ਧਿਆਨ ਦੇ ਕੇ ਸੁਣ। ਤੇਰੇ ਪਾਉ ਨਾ ਦਿਸਈ ਮੇਰੇ ਨਾਹੀਂ ਅਪਦਾ ਦੁੱਖਾ। ਕਹਿੰਦੇ ਨੇ ਤੇਰੇ ਵਿੱਚ ਪ੍ਰੇਮ ਨਹੀਂ ਹੈ, ਤੇਰੇ ਦਾਸ ਵਿਦਰ ਦੇ ਮਨ ਦੇ ਵਿੱਚ ਪ੍ਰੇਮ ਹੈ, ਇਸ ਕਰਕੇ ਉੱਥੇ ਚਲਾ ਗਿਆ। ਮੇਰੇ ਨਹੀਂ ਅਪਦਾ ਦੁੱਖਾ, ਕਹਿੰਦੇ ਨੇ ਨਾ ਮੈਨੂੰ ਕੋਈ ਔਖਿਆਈ ਹੈ ਨਾ ਹੀ ਮੈਨੂੰ ਕੋਈ ਦੁੱਖ ਹੈ, ਬਸ ਇਹੀ ਗੱਲ ਹੈ ਕਿ ਤੇਰੇ ਵਿੱਚ ਪ੍ਰੇਮ ਨਹੀਂ ਹੈ, ਉਹਦੇ ਵਿੱਚ ਪ੍ਰੇਮ ਹੈ। ਕ੍ਰਿਸ਼ਨ ਜੀ ਕਹਿੰਦੇ ਨੇ, ਭਾਓ ਜਵੇਹਾ ਵਿਦਰ ਦੇ ਹੋਰੀ ਦੇ ਚਿਤ ਚਾਓ ਨਾ ਚੁੱਖਾ। ਭਗਵਾਨ ਕ੍ਰਿਸ਼ਨ ਜੀ ਕਹਿੰਦੇ ਨੇ ਕਿ ਜਿਸ ਤਰ੍ਹਾਂ ਦੀ ਭਾਵਨਾ ਹੈ, ਜਿਸ ਤਰ੍ਹਾਂ ਦਾ ਪ੍ਰੇਮ ਹੈ ਵਿਦਰ ਦੇ ਮਨ ਦੇ ਵਿੱਚ, ਤੁਹਾਡੇ ਸਾਰਿਆਂ ਦੇ ਵਿੱਚੋਂ ਰਤਾ ਮਾਤਰ ਵੀ ਓਨਾ ਪ੍ਰੇਮ ਨਹੀਂ ਹੈ। ਹੋਰੀ ਦੇ ਚਿੱਤ ਚਾਓ ਨਾ ਚੁੱਖਾ, ਰਤਾ ਮਾਤਰ ਵੀ ਹੋਰਾਂ ਦੇ ਮਨ ਦੇ ਵਿੱਚ ਪਿਆਰ ਨਹੀਂ ਹੈ ਜਿੰਨਾ ਪਿਆਰ ਹੈ ਉਸ ਵਿਦਰ ਦੇ ਵਿੱਚ। ਅਖੀਰਲੇ ਸਤਰ ਦੇ ਵਿੱਚ ਭਾਈ ਗੁਰਦਾਸ ਜੀ ਲਿਖਦੇ ਨੇ, ਗੋਬਿੰਦ ਭਾਓ ਭਗਤ ਦਾ ਭੁੱਖਾ। ਜੋ ਗੋਬਿੰਦ ਹੈ, ਜੋ ਪਰਮੇਸ਼ਰ ਹੈ, ਜੋ ਸਤਿਗੁਰੂ ਹੈ, ਕਹਿੰਦੇ ਨੇ ਭਾਈ ਗੁਰਦਾਸ ਜੀ, ਉਹ ਤੇ ਪ੍ਰੇਮਾ ਭਗਤੀ ਦਾ ਭੁੱਖਾ ਹੁੰਦਾ ਹੈ। ਇਸ ਤਰੀਕੇ ਦੇ ਨਾਲ ਭਗਵਾਨ ਕ੍ਰਿਸ਼ਨ ਜੀ ਨੇ ਜਵਾਬ ਦਿੱਤਾ, ਮੇਰਾ ਕਹਿਣ ਤੋਂ ਭਾਵ ਹੈ ਕਿ ਪ੍ਰੇਮ ਦੇ ਵਸ ਹੁੰਦਾ ਹੈ ਸਤਿਗੁਰੂ। ਕਿਉਂਕਿ ਜਦੋਂ ਭਗਵਾਨ ਕ੍ਰਿਸ਼ਨ ਜੀ ਦੁਰਯੋਧਨ ਦੇ ਘਰ ਦੇ ਵਿੱਚ ਨਹੀਂ ਗਏ, ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਦੇ ਵਿੱਚ ਆਉਂਦਾ ਹੈ ਕਿ ਜਦੋਂ ਬਿਦਰ ਦੇ ਘਰ ਦੇ ਵਿੱਚ ਗਏ ਤੇ ਜਾਂਦਿਆਂ ਨੂੰ ਬਿਦਰ ਦੀ ਜਿਹੜੀ ਘਰਵਾਲੀ ਹੈ ਉਹ ਇਸ਼ਨਾਨ ਕਰ ਰਹੀ ਸੀ, ਇੰਨੀ ਜ਼ਿਆਦਾ ਮਸਤ ਹੋਈ, ਇੰਨਾ ਜ਼ਿਆਦਾ ਪ੍ਰੇਮ ਦੇ ਵਿੱਚ ਆਈ ਕਿ ਨਹਾਉਂਦਿਆਂ ਨਹਾਉਂਦਿਆਂ ਉਸੇ ਤਰ੍ਹਾਂ ਉਹਨੇ ਆਣ ਕੇ ਭਗਵਾਨ ਦੇ ਚਰਨਾਂ ਦੇ ਉੱਤੇ ਮੱਥਾ ਟੇਕ ਦਿੱਤਾ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਗਵਾਨ ਨੇ ਆਪਣਾ ਜਿਹੜਾ ਉੱਪਰਲਾ ਕੱਪੜਾ ਸੀ ਉਹਨੂੰ ਦਿੱਤਾ, ਉਹਦੀ ਨੰਗੇਜ ਨੂੰ ਟੱਕਿਆ, ਇੰਨਾ ਜ਼ਿਆਦਾ ਪ੍ਰੇਮ ਸੀ ਬਿਦਰ ਦੀ ਘਰਵਾਲੀ ਦੇ ਵਿੱਚ ਵੀ। ਇਸ ਤੋਂ ਬਾਅਦ ਫਿਰ ਕੀ ਹੋਇਆ, ਬਿਠਾਉਣਾ ਸੀ, ਜਦੋਂ ਬਿਠਾਇਆ ਤੇ ਫਿਰ ਪ੍ਰੇਮ ਦੇ ਨਾਲ ਕੋਈ ਛਕਾਉਣ ਲੱਗੀ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਸਬੱਬ ਦੇ ਨਾਲ ਬਿਦਰ ਘਰ ਦੇ ਵਿੱਚ ਨਹੀਂ ਸੀ ਤੇ ਜਿਹੜੀ ਬਿਦਰਾਣੀ ਸੀ ਉਹਨੇ ਕੀ ਕੀਤਾ ਕਿ ਕੇਲੇ ਛਕਾਉਣ ਲੱਗੀ ਹੈ। ਭਗਵਾਨ ਨੂੰ ਪ੍ਰੇਮ ਦੇ ਨਾਲ ਬਿਠਾ ਲਿਆ, ਕੇਲੇ ਦੀਆਂ ਛਿੱਲਣਾਂ ਛਕਾਈ ਜਾਂਦੀ ਹੈ ਤੇ ਜਿਹੜੀ ਗਿਰੀ ਹੈ ਉਹ ਥੱਲੇ ਕੱਢ ਕੱਢ ਕੇ ਸੁੱਟੀ ਜਾਂਦੀ ਹੈ। ਇੰਨੇ ਚਿਰ ਨੂੰ ਬਿਦਰ ਜੀ ਆ ਗਏ, ਉਹ ਕਹਿੰਦੇ ਨੇ ਉਹ ਕਮਲੀ ਇਹ ਕੀ ਕਰਦੀ ਹੈ, ਤੂੰ ਤੇ ਛਿੱਲਾਂ ਖਵਾਈ ਜਾਂਦੀ ਹੈ। ਉਸ ਵੇਲੇ ਫਿਰ ਬਿਦਰ ਨੇ ਕੇਲੇ ਨੂੰ ਛਿੱਲਿਆ, ਜਿਹੜੀ ਗਿਰੀ ਸੀ ਉਹ ਭਗਵਾਨ ਨੂੰ ਛਕਣ ਦੇ ਵਾਸਤੇ ਦਿੱਤੀ। ਜਦੋਂ ਹੀ ਕੇਲੇ ਨੂੰ ਮੂੰਹ ਦੇ ਵਿੱਚ ਪਾਇਆ ਤੇ ਭਗਵਾਨ ਕ੍ਰਿਸ਼ਨ ਜੀ ਕਹਿਣ ਲੱਗੇ, ਬਿਦਰ ਉਹ ਸਵਾਦ ਨਹੀਂ ਆਇਆ, ਕਿਉਂਕਿ ਉਹ ਸਵਾਦ ਸੀ ਪ੍ਰੇਮ ਦਾ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਭਗਵਾਨ ਕਹਿੰਦੇ ਬਿਦਰ ਓਨਾ ਸਵਾਦ ਨਹੀਂ ਆਇਆ ਜਿੰਨਾ ਛਿੱਲਾਂ ਖਾ ਕੇ ਆ ਰਿਹਾ ਸੀ। ਇਸੇ ਤਰੀਕੇ ਦੇ ਨਾਲ ਉਸ ਵੇਲੇ ਘਰ ਦੇ ਵਿੱਚ ਗਏ ਬਿਦਰ ਜੀ ਦੇ ਤੇ ਉਹਨਾਂ ਨੇ ਇਸ ਤਰ੍ਹਾਂ ਦਾ ਸਵਾਗਤ ਕੀਤਾ। ਕਬੀਰ ਜੀ ਮਾਰੂ ਰਾਗ ਦੇ ਵਿੱਚ ਲਿਖਦੇ ਨੇ ਕਿ ਕਿਸ ਤਰ੍ਹਾਂ ਦਾ ਸਵਾਗਤ ਕੀਤਾ ਤੇ ਕਿਸ ਤਰ੍ਹਾਂ ਭਗਵਾਨ ਬਿਦਰ ਦੇ ਘਰ ਦੇ ਵਿੱਚ ਗਏ। ਭਗਵਾਨ ਕ੍ਰਿਸ਼ਨ ਜੀ ਨੇ ਉਦੋਂ ਇਸ ਤਰ੍ਹਾਂ ਦਾ ਵੀ ਜਵਾਬ ਦਿੱਤਾ ਸੀ ਦੁਰਯੋਧਨ ਨੂੰ, ਜਦੋਂ ਉਹਨੇ ਪੁੱਛਿਆ ਸੀ ਤੁਸੀਂ ਸਾਡੇ ਘਰ ਨਹੀਂ ਆਏ, ਗੋਲੇ ਦੇ ਘਰ ਦੇ ਵਿੱਚ ਚਲੇ ਗਏ। ਕਬੀਰ ਜੀ ਲਿਖਦੇ ਨੇ, ਰਾਜਨ ਕੌਣ ਤੁਮਾਰਾ ਆਵੇ। ਭਗਵਾਨ ਕ੍ਰਿਸ਼ਨ ਨੇ ਆਖਿਆ, ਹੇ ਰਾਜਾ ਕੌਣ ਤੁਹਾਡੇ ਘਰ ਦੇ ਵਿੱਚ ਆਵੇਗਾ। ਐਸੋ ਭਾਓ ਬਿਦਰ ਕੋ ਦੇਖਿਓ, ਉਹ ਗਰੀਬ ਮੋਹ ਭਾਵੈ। ਉਹਦੇ ਵਿੱਚ ਭਾਵਨਾ ਇੰਨੀ ਹੈ, ਉਹਦੇ ਵਿੱਚ ਪ੍ਰੇਮ ਇੰਨਾ ਹੈ ਕਿ ਉਹ ਗਰੀਬ ਵੀ ਮੈਨੂੰ ਚੰਗਾ ਲੱਗਦਾ ਪਰ ਤੇਰੀ ਅਮੀਰੀ ਵੀ ਮੈਨੂੰ ਚੰਗੀ ਨਹੀਂ ਲੱਗਦੀ। ਹਸਤੀ ਦੇਖ ਭਰਮ ਤੇ ਭੂਲਾ, ਸ੍ਰੀ ਭਗਵਾਨ ਨਾ ਜਾਣਿਆ। ਕਬੀਰ ਜੀ ਲਿਖਦੇ ਨੇ ਕਿ ਹਸਤੀ ਦੇਖ ਭਰਮ ਤੇ ਭੂਲਾ, ਸ੍ਰੀ ਭਗਵਾਨ ਨਾ ਜਾਣਿਆ।
ਕਹਿੰਦੇ ਨੇ ਕਿ ਉਹਨੇ ਭਗਵਾਨ ਕ੍ਰਿਸ਼ਨ ਨੂੰ ਭਗਵਾਨ ਨਾ ਜਾਣਿਆ, ਉਹ ਹਸਤੀਆਂ ਨੂੰ ਦੇਖ ਕੇ ਭੁੱਲ ਗਿਆ। ਜਿਹੜੇ ਵਿਦਵਾਨ ਸੱਜਣ ਨੇ ਹਸਤੀ ਲਫ਼ਜ਼ ਦੇ ਦੋ ਅਰਥ ਕਰਦੇ ਨੇ, ਇੱਕ ਹਸਤੀ ਤੋਂ ਭਾਵ ਹਾਥੀ ਵੀ ਲਾਇਆ ਜਾ ਸਕਦਾ ਕਿ ਹਾਥੀਆਂ ਦੀ ਆਕੜ ਦੇ ਵਿੱਚ ਉਹ ਭਰਮ ਕੇ ਭੁੱਲ ਕੇ ਰਹਿ ਗਿਆ, ਉਹਨੇ ਭਗਵਾਨ ਨੂੰ ਭਗਵਾਨ ਨਹੀਂ ਜਾਣਿਆ। ਪਰ ਕਈ ਵਿਦਵਾਨ ਸੱਜਣ ਇਸ ਦਾ ਇੱਕ ਹੋਰ ਵੀ ਅਰਥ ਕਰਦੇ ਨੇ, ਹਸਤੀ ਤੋਂ ਭਾਵ ਹੁੰਦਾ ਹੈਸੀਅਤ, ਆਪਣੀ ਕਾਬਲੀਅਤ। ਹਸਤੀ ਦੇਖ ਭਰਮ ਤੇ ਭੁੱਲਾ, ਆਪਣੀ ਵੱਡੀ ਹਸਤੀ ਨੂੰ ਦੇਖ ਕੇ ਉਹ ਭਰਮ ਦੇ ਵਿੱਚ ਭੁੱਲ ਗਿਆ, ਉਹਨੇ ਸ੍ਰੀ ਭਗਵਾਨ ਨੂੰ ਭਗਵਾਨ ਨਾ ਜਾਣਿਆ। ਭਗਵਾਨ ਕ੍ਰਿਸ਼ਨ ਜੀ ਕਹਿੰਦੇ ਨੇ, ਤੁਮਰੋ ਦੂਧ ਬਿਦਰ ਕੋ ਪਾਨੋ ਅੰਮ੍ਰਿਤ ਕਰ ਮੈਂ ਮਾਨਿਆ। ਕਹਿੰਦੇ ਨੇ ਕਿ ਤੇਰਾ ਦਿੱਤਾ ਹੋਇਆ ਜਿਹੜਾ ਦੁੱਧ ਹੈ ਤੇ ਬਿਦਰ ਦਾ ਦਿੱਤਾ ਹੋਇਆ ਜਿਹੜਾ ਪਾਣੀ ਹੈ ਉਹ ਇੱਕੋ ਸਮਾਨ ਹੈ। ਅੰਮ੍ਰਿਤ ਕਰ ਮੈਂ ਮਾਨਿਆ, ਤੇਰਾ ਦਿੱਤਾ ਹੋਇਆ ਜਿਹੜਾ ਪਾਣੀ ਹੈ ਜੇਕਰ ਉਹਨੂੰ ਮੈਂ ਦੁੱਧ ਮੰਨ ਲਵਾਂ ਤੇ ਬਿਦਰ ਦਾ ਦਿੱਤਾ ਹੋਇਆ ਜਿਹੜਾ ਪਾਣੀ ਹੈ ਨਾ ਉਹ ਅੰਮ੍ਰਿਤ ਹੈ, ਉਹਨੂੰ ਮੈਂ ਅੰਮ੍ਰਿਤ ਕਰਕੇ ਇਸ ਤਰ੍ਹਾਂ ਪ੍ਰਵਾਨ ਕੀਤਾ। ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰਹਿਣ ਬਿਹਾਨੀ। ਭਗਵਾਨ ਕ੍ਰਿਸ਼ਨ ਜੀ ਕਹਿਣ ਲੱਗੇ ਕਿ ਮੈਨੂੰ ਉਹਨਾਂ ਨੇ ਜਿਹੜਾ ਸਾਗ ਹੈ ਉਹ ਛਕਾਇਆ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਦੇ ਵਿੱਚ ਆਉਂਦਾ ਹੈ ਕਿ ਉਹ ਸਾਗ ਇਸ ਤਰ੍ਹਾਂ ਦਾ ਸੀ ਜਿਹਦੇ ਵਿੱਚ ਲੂਣ ਵੀ ਨਹੀਂ ਸੀ ਪਾਇਆ ਹੋਇਆ। ਇਹਦਾ ਮਤਲਬ ਇਹ ਨਹੀਂ ਹੈ ਕਿ ਉਹਦੇ ਘਰ ਦੇ ਵਿੱਚ ਲੂਣ ਹੀ ਨਹੀਂ ਸੀ। ਗਰੀਬ ਤੋਂ ਗਰੀਬ ਆਦਮੀ ਵੀ ਲੂਣ ਨੂੰ ਖਰੀਦ ਸਕਦਾ ਹੈ। ਲੂਣ ਕੋਈ ਬਹੁਤੀ ਮੁੱਲ ਦਾ ਨਹੀਂ ਹੁੰਦਾ। ਕਹਿਣ ਤੋਂ ਭਾਵ ਹੈ ਕਿ ਪ੍ਰੇਮ ਦੇ ਵਿੱਚ ਹੀ ਬਿਦਰਾਣੀ ਇੰਨੀ ਆਈ ਸੀ ਲੂਣ ਪਾਉਣਾ ਹੀ ਭੁੱਲ ਗਈ, ਕਿਉਂਕਿ ਵਿਚਾਰਨ ਦੀ ਲੋੜ ਹੈ। ਉਦੋਂ ਦਾ ਰਾਜਾ ਦੁਰਯੋਧਨ ਜਾਂ ਉਹਦਾ ਪਿਤਾ ਧ੍ਰਿਤਰਾਸ਼ਟਰ ਤੇ ਰਾਜੇ ਦਾ ਵਜ਼ੀਰ ਸੀ ਬਿਦਰ, ਆਪਾਂ ਸਾਰੇ ਜਾਣਦੇ ਹਾਂ। ਤੇ ਵਜ਼ੀਰਾਂ ਦੇ ਕੋਲ ਮਾਇਆ ਘੱਟ ਨਹੀਂ ਹੁੰਦੀ, ਪ੍ਰੇਮ ਬਹੁਤਾ ਸੀ, ਇਸ ਕਰਕੇ ਲੂਣ ਨੂੰ ਪਾਉਣਾ ਭੁੱਲ ਗਈ ਸੀ। ਇਹ ਨਹੀਂ ਕਿ ਉਹਦੇ ਘਰ ਦੇ ਵਿੱਚ ਲੂਣ ਨਹੀਂ ਸੀ, ਲੂਣ ਮੌਜੂਦ ਸੀ, ਪਰ ਪ੍ਰੇਮ ਦੇ ਵਿੱਚ ਇੰਨਾ ਬਿਦਰਾਣੀ ਆਈ ਸੀ ਲੂਣ ਦਾ ਚੇਤਾ ਪਾਉਣ ਦਾ ਭੁੱਲ ਗਿਆ, ਇਸ ਕਰਕੇ ਲੂਣ ਸਾਗ ਦੇ ਵਿੱਚ ਨਹੀਂ ਸੀ। ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਅਰਜ਼ ਕੀਤੀ ਹੈ ਕਿ ਕੇਲੇ ਦੀਆਂ ਛਿੱਲਾਂ ਖਵਾਈ ਜਾਂਦੀ ਸੀ, ਇਸ ਕਰਕੇ ਖਵਾਈ ਜਾਂਦੀ ਸੀ, ਪ੍ਰੇਮ ਹੀ ਇੰਨਾ ਸੀ, ਪਤਾ ਨਹੀਂ ਸੀ ਲੱਗਦਾ ਕੀ ਕਰ ਰਹੇ ਹੈ, ਇਸੇ ਕਰਕੇ ਲੂਣ ਪਾਉਣਾ ਵੀ ਭੁੱਲ ਗਈ। ਤੇ ਭਗਵਾਨ ਕ੍ਰਿਸ਼ਨ ਜੀ ਕਹਿੰਦੇ ਨੇ, ਖੀਰ ਸਮਾਨ ਸਾਗ ਮੈਂ ਪਾਇਆ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਆਪੇ ਫਿਰ ਖੀਰ ਸਮਾਨ ਸੀ ਕਿਉਂਕਿ ਲੂਣ ਤੇ ਹੈ ਹੀ ਨਹੀਂ ਸੀ ਵਿੱਚ। ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰਹਿਣ ਬਿਹਾਨੀ। ਪ੍ਰਭੂ ਦੇ ਗੁਣਾਂ ਦਾ ਗਾਣ ਕਰਦਿਆਂ ਕਰਦਿਆਂ ਰਾਤ ਬਤੀਤ ਹੋਈ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਆਪਣੇ ਉਪਦੇਸ਼ ਦੇ ਵਿੱਚ ਇਸ ਗੱਲ ਨੂੰ ਸਿੱਧ ਕਰਨ ਦੀ ਹੋਰ ਵੀ ਕੋਸ਼ਿਸ਼ ਕਰਦੇ ਨੇ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਕੋਈ ਫਕੀਰ ਸੀ, ਫਕੀਰ ਸਬੱਬ ਦੇ ਨਾਲ ਰਾਜੇ ਦੇ ਮਹਿਲਾਂ ਦੇ ਲਾਗੇ ਚਲਾ ਗਿਆ ਤੇ ਲਾਗੇ ਇੱਕ ਭੱਠੀ ਬਣੀ ਹੋਈ ਸੀ ਦਾਣਿਆਂ ਨੂੰ ਭੁੰਨਣ ਵਾਲੀ, ਤੇ ਭੱਠੀ ਦਾ ਜੇ ਸੇਕ ਸੀ, ਸਰਦੀਆਂ ਦੀ ਰੁੱਤ ਸੀ, ਤੇ ਉੱਪਰ ਮਹਿਲਾਂ ਦੇ ਵਿੱਚੋਂ ਰਾਜੇ ਨੇ ਖਿੜਕੀ ਨੂੰ ਖੋਲਿਆ ਤੇ ਕੀ ਦੇਖਦੇ ਨੇ, ਬਾਹਰ ਫਕੀਰ ਹੈ। ਫਕੀਰ ਨੂੰ ਠੰਡ ਲੱਗ ਰਹੀ ਸੀ ਤੇ ਫਕੀਰ ਆਪਣੀ ਠੰਡ ਨੂੰ ਦੂਰ ਕਰਨ ਦੇ ਵਾਸਤੇ ਉਸ ਭੱਠੀ ਦੇ ਲਾਗੇ ਚਲਾ ਗਿਆ। ਜਿੰਨਾ ਚਿਰ ਭੱਠੀ ਮਗਦੀ ਰਹੀ ਸੇਕਦਾ ਰਿਹਾ, ਜਦੋਂ ਭੱਠੀ ਬਿਲਕੁਲ ਠੰਡੀ ਹੋ ਗਈ ਫਿਰ ਉਹ ਨਿੱਘ ਕਰਕੇ ਉਸ ਭੱਠੀ ਦੇ ਅੰਦਰ ਵੜ ਗਿਆ। ਇਸੇ ਤਰ੍ਹਾਂ ਰਾਤ ਬਤੀਤ ਹੋ ਗਈ। ਜਦੋਂ ਸਵੇਰਾ ਚੜਿਆ, ਫਕੀਰ ਧੂੰਏ ਦੇ ਨਾਲ ਲਿਬੜਿਆ ਹੋਇਆ ਉਹ ਭੱਠੀ ਦੇ ਵਿੱਚੋਂ ਬਾਹਰ ਨਿਕਲਿਆ। ਦੂਸਰੇ ਪਾਸਿਓਂ ਰਾਜਾ ਵੀ ਉੱਠਿਆ, ਉਹਨੇ ਖਿੜਕੀ ਨੂੰ ਖੋਲਿਆ ਤੇ ਕੀ ਦੇਖਦਾ ਹੈ ਕਿ ਧੂੰਏ ਦੇ ਨਾਲ ਬਿਲਕੁਲ ਲੱਥ-ਪੱਥ ਫਕੀਰ ਹੈ, ਪਛਾਣਿਆ ਨਹੀਂ ਜਾਂਦਾ। ਤੇ ਉਤੋਂ ਫਿਰ ਰਾਜੇ ਨੇ ਫਕੀਰ ਨੂੰ ਮਖੌਲ ਕੀਤਾ। ਕਹਿੰਦੇ ਨੇ, ਸੰਤ ਜੀ ਕਿਸ ਤਰ੍ਹਾਂ ਦੀ ਰਾਤ ਲੰਘੀ? ਤੇ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਉਹ ਫਕੀਰ ਉੱਚੀ ਮੰਜ਼ਿਲ ਦੇ ਪਾਂਧੀ। ਫਕੀਰ ਨੇ ਜਵਾਬ ਦਿੱਤਾ, ਹੇ ਰਾਜਾ, ਕੁਝ ਤੇਰੇ ਵਰਗੀ ਤੇ ਕੁਝ ਤੇਰੇ ਨਾਲੋਂ ਬਹੁਤ ਚੰਗੀ ਇਸ ਤਰ੍ਹਾਂ ਦੀ ਰਾਤ ਲੰਘੀ। ਰਾਜਾ ਬਹੁਤ ਜ਼ਿਆਦਾ ਹੈਰਾਨ ਹੋਇਆ, ਕਹਿਣ ਲੱਗਾ, ਜੀ ਕਿਸ ਤਰ੍ਹਾਂ ਮੇਰੇ ਵਰਗੀ ਕਿਸ ਤਰ੍ਹਾਂ ਲੰਘੀ ਤੇ ਮੇਰੇ ਤੋਂ ਚੰਗੀ ਕਿਵੇਂ ਲੰਘੀ? ਪਹਿਲੀ ਤੇ ਗੱਲ ਇਹ ਕਿ ਮੇਰੇ ਵਰਗੀ ਤੁਹਾਨੂੰ ਨੀਂਦ ਕਿੱਥੇ ਪਈ ਹੋਣੀ ਹੈ? ਮੇਰੇ ਵਰਗਾ ਸੁੱਖ ਆਰਾਮ ਤੁਸੀਂ ਭੱਠੀ ਦੇ ਵਿੱਚ ਪੈ ਕੇ ਕਿਸ ਤਰ੍ਹਾਂ ਲਿਆ ਹੋਵੇਗਾ? ਤੇ ਉਸ ਤੋਂ ਵੀ ਜ਼ਿਆਦਾ ਉੱਚੀ ਗੱਲ ਕਰਦੇ ਹੋ ਕਿ ਤੇਰੇ ਨਾਲ ਅੱਧੀ ਚੰਗੀ ਨਿਕਲੀ ਹੈ। ਉਸ ਵੇਲੇ ਫਿਰ ਫਕੀਰ ਨੇ ਜਵਾਬ ਦਿੱਤਾ, ਕਹਿੰਦੇ ਨੇ, ਹੇ ਰਾਜਾ, ਜਿੰਨਾ ਚਿਰ ਮੈਂ ਜਾਗਦਾ ਰਿਹਾ ਉਹਨਾਂ ਚਿਰ ਨਾਲੇ ਮੈਂ ਅੱਗ ਸੇਕਦਾ ਰਿਹਾ, ਨਾਲੇ ਮੈਂ ਪ੍ਰਭੂ ਦੀ ਬੰਦਗੀ ਕਰਦਾ ਰਿਹਾ, ਤੇ ਜਦੋਂ ਮੈਨੂੰ ਨੀਂਦ ਆ ਗਈ ਭੱਠੀ ਦੇ ਵਿੱਚ ਵੜ ਕੇ ਸੌਂ ਗਿਆ, ਜਿਸ ਤਰ੍ਹਾਂ ਦਾ ਸਵਾਦ ਤੈਨੂੰ ਸੇਜਾਂ ਦੇ ਉੱਤੇ ਆਇਆ ਉਸੇ ਤਰ੍ਹਾਂ ਦਾ ਸਵਾਦ ਮੈਨੂੰ ਭੱਠੀ ਦੇ ਵਿੱਚ ਆਇਆ, ਇਸ ਕਰਕੇ ਸੁੱਤਿਆਂ ਸੁੱਤਿਆਂ ਜਿਹੜੀ ਰਾਤ ਲੰਘੀ ਹੈ ਉਹ ਤੇਰੇ ਵਰਗੀ ਹੈ ਤੇ ਜਿਹੜੀ ਮੈਂ ਜਾ ਕੇ ਨਗਾਈ ਹੈ ਉਹ ਤੇਰੇ ਨਾਲੋਂ ਬਹੁਤ ਚੰਗੀ ਹੈ, ਕਿਉਂਕਿ ਤੂੰ ਜਿੰਨਾ ਚਿਰ ਜਾਗਦਾ ਰਿਹਾ
ਉਹਨਾਂ ਚਿਰ ਵਿਸ਼ੇ ਵਿਕਾਰਾਂ ਨੂੰ ਭੋਗਦਾ ਰਿਹਾ, ਮਾਸ ਖਾਂਦਾ ਹੋਵੇਗਾ, ਸ਼ਰਾਬ ਪੀਂਦਾ ਹੋਵੇਗਾ, ਜਾਂ ਤੇਰੇ ਮਨ ਦੇ ਵਿੱਚ ਕਿਸੇ ਰਾਜ ਨੂੰ ਹੜੱਪਣ ਦੀ ਕੋਸ਼ਿਸ਼ ਜਾਰੀ ਹੋਵੇਗੀ, ਤੂੰ ਵਿਉਂਤਾ ਸੋਚਦਾ ਹੋਵੇਗਾ ਫਲਾਣੇ ਦੇਸ਼ ਨੂੰ ਸਰ ਕਰਨਾ ਹੈ, ਕਿਸ ਤਰ੍ਹਾਂ ਜਿੱਤਣਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਤੇਰੇ ਮਨ ਦੇ ਵਿੱਚ ਆਉਂਦੀਆਂ ਰਹੀਆਂ ਹੋਣਗੀਆਂ, ਪਰ ਮੇਰੇ ਮਨ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਈ। ਮੈਂ ਜਿੰਨਾ ਚਿਰ ਜਾਗਦਾ ਰਿਹਾ ਉਹਨਾਂ ਚਿਰ ਨਾਮ ਸਿਮਰਨ ਕਰਦਾ ਰਿਹਾ, ਇਸ ਕਰਕੇ ਜਿੰਨਾ ਚਿਰ ਜਾਗਦਾ ਰਿਹਾ ਰਾਤ, ਉਹ ਰਾਤ ਤੇਰੇ ਨਾਲ ਚੰਗੀ ਹੈ ਤੇ ਦੂਸਰੀ ਉਸੇ ਤਰ੍ਹਾਂ ਦੀ ਹੈ ਜਿਵੇਂ ਤੂੰ ਸੌ ਗਿਆ ਉਵੇਂ ਮੈਂ ਸੌ ਗਿਆ। ਮੇਰਾ ਸਿਰ ਕਹਿਣ ਤੋਂ ਭਾਵ ਹੈ ਗੁਣ ਗਾਵਤ ਰਹਿਣ ਬਿਹਾਨੇ। ਕਹਿੰਦੇ ਕਬੀਰ ਜੀ ਨੇ ਲਿਖਿਆ ਹੈ ਕਿ ਪ੍ਰਭੂ ਦੇ ਗੁਣਾਂ ਦਾ ਗਾਣ ਕਰਦਿਆਂ ਕਰਦਿਆਂ ਹੀ ਰਾਤ ਬਤੀਤ ਹੋਈ। ਕਬੀਰ ਕੋ ਠਾਕੁਰ ਅਣ ਬਿਨੋਦੀ, ਜਾਤ ਨਾ ਕਾਹੂ ਕੀ ਮਾਨੀ। ਕਬੀਰ ਜੀ ਅਖੀਰਲੀ ਪੰਕਤੀ ਦੇ ਵਿੱਚ ਲਿਖਦੇ ਨੇ ਕਿ ਮੇਰਾ ਕਬੀਰ ਦਾ ਜਿਹੜਾ ਠਾਕਰ ਹੈ, ਜਿਹੜਾ ਮਾਲਕ ਹੈ, ਉਹ ਆਨੰਦ ਵਿਲਾਸ ਕਰਨ ਵਾਲਾ ਹੈ, ਉਹ ਆਨੰਦ ਬਿਨੋਦੀ ਹੈ, ਜਾਤ ਨਾ ਕਾਹੂ ਕੀ ਮਾਨੀ। ਉਸ ਦੇ ਦਰਬਾਰ ਦੇ ਵਿੱਚ, ਉਸ ਦੀ ਦਰਗਾਹ ਦੇ ਵਿੱਚ ਕਿਸੇ ਜਾਤ ਦਾ ਕੋਈ ਹੰਕਾਰ ਨਹੀਂ ਜਾਣਿਆ ਜਾਂਦਾ। ਜਾਤ ਨਾ ਕਾਹੂ ਕੀ ਮਾਨੀ, ਕਿਸੇ ਵੀ ਉੱਥੇ ਜਾਤ ਨੂੰ ਨਹੀਂ ਪਰਖਿਆ ਜਾਂਦਾ। ਮੇਰਾ ਸਿਰਫ ਸਾਰੀ ਗੱਲ ਕਹਿਣ ਤੋਂ ਭਾਵ ਇਹ ਸੀ ਕਿ ਇੰਨਾ ਜ਼ਿਆਦਾ ਉਸ ਖੀਓ ਭੱਲੇ ਦੇ ਮਨ ਦੇ ਵਿੱਚ ਪ੍ਰੇਮ ਹੈ ਤੇ ਕਹਿੰਦਾ ਕਿ ਹੇ ਸੱਚੇ ਪਾਤਸ਼ਾਹ, ਹੇ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ, ਤੁਸੀਂ ਪ੍ਰੇਮ ਨੂੰ ਪਰਖਦੇ ਹੋ, ਇਹ ਮੈਂ ਚੰਗੀ ਤਰ੍ਹਾਂ ਜਾਣਦਾ, ਕਿਉਂਕਿ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਵੀ ਲਾਲੋ ਦੇ ਪ੍ਰੇਮ ਨੂੰ ਪਰਖਿਆ ਸੀ। ਇਸੇ ਕਰਕੇ ਉਹ ਮਲਕ ਭਾਗੋ ਦੇ ਘਰ ਦੇ ਵਿੱਚ ਜਾ ਕੇ ਨਹੀਂ ਰਹੇ, ਉਹਦਾ ਪ੍ਰਸ਼ਾਦ ਪਾਣੀ ਨਹੀਂ ਛਕਿਆ। ਸ੍ਰੀ ਨਾਨਕ ਲਾਲੋ ਘਰ ਜਾਤੇ, ਉਹ ਨਾਨਕ ਜੀ ਲਾਲੋ ਦੇ ਘਰ ਦੇ ਵਿੱਚ ਹੀ ਗਏ ਸਨ। ਦੇਜ ਬਾਹਜ ਬੈਸਣ ਕੀ ਤਜ ਕੇ, ਸ਼ੂਦਰ ਸਦਨ ਮੈਂ ਅਚਵਤ ਰਜ ਕੇ। ਪ੍ਰਮਾਣ ਦਿੰਦਾ ਹੈ ਕਿ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਪੰਡਤਾਂ ਨੂੰ ਛੱਡਿਆ, ਉਹਨੇ ਖੱਤਰੀਆਂ ਨੂੰ ਛੱਡਿਆ, ਉਹਨਾਂ ਨੇ ਵੈਸ਼ਾਂ ਨੂੰ ਵੀ ਛੱਡ ਦਿੱਤਾ, ਉਹ ਸ਼ੂਦਰ ਲਾਲੋ ਦੇ ਘਰ ਦੇ ਵਿੱਚ ਰਹਿ ਕੇ ਰੱਜ ਕੇ ਭੋਜਨ ਕਰਦੇ ਸਨ। ਹੋਤੀ ਪੀਲਣੀ ਜਾਤ ਸਨਾਤ, ਰਾਮ ਚੰਦਰ ਤਿਸ ਕੇ ਫਲ ਖਾਤ। ਉਸਨੇ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇੱਕ ਹੋਰ ਪ੍ਰਮਾਣ ਦਿੱਤਾ। ਹੁਤੀ ਭੀਲਣੀ ਜਾਤ ਸਨਾਤ, ਕਹਿੰਦਾ ਹੈ ਕਿ ਭਗਵਾਨ ਰਾਮ ਚੰਦਰ ਜੀ ਦੇ ਵੇਲੇ ਭੀਲਣੀ ਹੋਈ ਹੈ, ਜਿਹੜੀ ਕਿ ਛੋਟੀ ਜਾਤੀ ਦੀ ਸੀ, ਪਰ ਕਹਿੰਦੇ ਨੇ ਭਗਵਾਨ ਰਾਮ ਚੰਦਰ ਜੀ ਨੇ ਦੇਖੋ ਉਸਦੇ ਵੀ ਦਿੱਤੇ ਹੋਏ ਫਲਾਂ ਨੂੰ ਪ੍ਰਵਾਨ ਕੀਤਾ ਸੀ। ਦਰਅਸਲ ਭੀਲਣੀ ਉਸਦਾ ਨਾਂ ਨਹੀਂ ਸੀ, ਉਹਦਾ ਨਾਂ ਸੀ ਸ਼ਬਰੀ। ਤੇ ਜਿਹੜੇ ਇਸ ਤਰ੍ਹਾਂ ਦੇ ਰਹਿੰਦੇ ਨੇ ਉਹਨਾਂ ਨੂੰ ਭੀਲ ਆਖਿਆ ਜਾਂਦਾ, ਜੰਗਲ ਦੇ ਵਿੱਚ ਰਹਿਣ ਵਾਲਿਆਂ ਨੂੰ, ਇਸ ਕਰਕੇ ਉਸਨੂੰ ਭੀਲਣੀ ਆਖਿਆ ਜਾਂਦਾ। ਇਤਿਹਾਸ ਦੇ ਵਿੱਚ ਉਹਦਾ ਬਹੁਤਾ ਨਾਂ ਭੀਲਣੀ ਮਸ਼ਹੂਰ ਹੋ ਗਿਆ, ਪਰ ਉਹਦਾ ਨਾਂ ਸੀ ਸ਼ਬਰੀ। ਭਗਵਾਨ ਰਾਮ ਚੰਦਰ ਜੀ ਨੂੰ ਦੱਸਿਆ ਜਾਂਦਾ ਹੈ ਕਿ ਉਹਨੇ ਬੇਰਾਂ ਦੀ ਭੇਟਾ ਰੱਖੀ ਸੀ ਤੇ ਬੇਰ ਉਹ ਤੋੜ ਕੇ ਲਿਆਏ ਸੀ ਜਿਹੜੇ ਸਾਰਿਆਂ ਤੋਂ ਮਿੱਠੇ ਸੀ। ਇੱਥੋਂ ਤੱਕ ਵਿਦਵਾਨ ਸੱਜਣ ਕਹਿੰਦੇ ਨੇ ਉਹ ਪਹਿਲਾਂ ਬੇਰ ਨੂੰ ਤੋੜਦੀ ਸੀ, ਟੁੱਕ ਕੇ ਦੇਖਦੀ ਸੀ, ਜੇ ਮਿੱਠਾ ਹੁੰਦਾ ਸੀ ਤਾਂ ਰੱਖਦੀ ਸੀ, ਜੇ ਕੌੜਾ ਹੁੰਦਾ ਸੀ ਤੇ ਫਿੱਕਾ ਹੁੰਦਾ ਸੀ ਥੁੱਕ ਦਿੰਦੀ ਸੀ। ਇਸ ਤਰ੍ਹਾਂ ਉਸਨੇ ਸਾਰਿਆਂ ਬੇਰਾਂ ਨੂੰ ਚੱਕ ਚੱਕ ਕੇ ਜੂਠੇ ਕਰਕੇ ਜਿਹੜੇ ਬੇਰ ਸੀ ਉਹ ਭਗਵਾਨ ਰਾਮ ਚੰਦਰ ਜੀ ਦੇ ਛਕਣ ਦੇ ਵਾਸਤੇ ਲਿਆਂਦੇ ਸਨ। ਭਗਵਾਨ ਰਾਮ ਚੰਦਰ ਜੀ ਨੇ ਉਹਨਾਂ ਬੇਰਾਂ ਨੂੰ ਖਾਧਾ ਸੀ, ਭੀਲਣੀ ਦੇ ਲਿਆਂਦੇ ਹੋਏ ਬੇਰਾਂ ਨੂੰ। ਕਹਿੰਦਾ ਕਿ ਤੁਸੀਂ ਇਸ ਤਰ੍ਹਾਂ ਦੀ ਪਰਖ ਕਰਦੇ ਹੋ, ਛੋਟੀ ਜਾਤ ਨਹੀਂ ਦੇਖਦੇ, ਅਮੀਰ ਨਹੀਂ ਦੇਖਦੇ, ਗਰੀਬ ਨਹੀਂ ਦੇਖਦੇ, ਪ੍ਰੇਮ ਨੂੰ ਦੇਖਦੇ ਹੋ। ਪ੍ਰੇਮ ਨੂੰ ਦੇਖ ਕੇ ਸ਼ੂਦਰ ਲਾਲੋ ਦੇ ਘਰ ਦੇ ਵਿੱਚ ਗੁਰੂ ਨਾਨਕ ਜੀ ਰਹੇ, ਉਹਨਾਂ ਨੇ ਰੱਜ ਕੇ ਭੋਜਨ ਛਕਿਆ। ਇਸੇ ਤਰ੍ਹਾਂ ਕਹਿੰਦਾ ਹੈ ਕਿ ਭਗਵਾਨ ਰਾਮ ਚੰਦਰ ਜੀ ਨੇ ਵੀ ਭੀਲਣੀ ਦੇ ਜੂਠੇ ਮਿੱਠੇ ਬੇਰਾਂ ਨੂੰ ਖਾਧਾ। ਇਮ ਕੈ ਸਤ ਗੁਰ ਗ੍ਰਾਮ ਟਿਕਾਏ, ਸਦਨ ਆਹਾਰ ਤਿਆਰ ਕਰਵਾਏ। ਇਸ ਤਰੀਕੇ ਦੇ ਨਾਲ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਉਸਨੇ ਆਪਣੇ ਪਿੰਡ ਦੇ ਵਿੱਚ ਟਿਕਾਇਆ ਹੈ, ਘਰ ਚਲਿਆ ਗਿਆ ਹੈ, ਔਰ ਜਾ ਕੇ ਛਕਣ ਦੇ ਵਾਸਤੇ ਪ੍ਰਸ਼ਾਦ ਪਾਣੀ ਤਿਆਰ ਕੀਤਾ। ਤੂਰਨ ਤਿਆਰੀ ਸਕਲ ਕਰਾਏ, ਹਿਰਦੈ ਪਾਓ ਤਰ ਗੁਰ ਟਿਗ ਆਏ। ਭੋਜਨ ਨੂੰ ਤਿਆਰ ਕਰਕੇ, ਸਾਰੀ ਤਿਆਰੀ ਕਰਕੇ, ਫਿਰ ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਪਹੁੰਚਿਆ ਹੈ, ਔਰ ਪ੍ਰੇਮ ਦੀ ਭਾਵਨਾ ਦੇ ਨਾਲ ਉਹਨੇ ਸਤਿਗੁਰਾਂ ਦੇ ਅੱਗੇ ਹੱਥ ਜੋੜ ਕੇ ਅਰਜ ਕੀਤੀ। ਹੱਥ ਜੋੜ ਕਰ ਬਿਨਾਂ ਬਖਾਨੀ, ਭੋਜਨ ਭਇਓ ਤਿਆਰ ਗੁਣ ਖਾਣੀ। ਹੱਥ ਜੋੜ ਕੇ ਕਹਿੰਦਾ ਹੈ ਕਿ ਹੇ ਗੁਣਾਂ ਦੀ ਖਾਣ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ, ਤੁਹਾਡੀ ਕਿਰਪਾ ਦੇ ਨਾਲ ਭੋਜਨ ਤਿਆਰ ਹੋ ਚੁੱਕਾ।
पादे अरबे दसदन मोज पाइए सब संगत अपने संग लियाए। खियो पल्ला कहिंदा है कि सच्चे पातशाह अपने पवित्र चरण कमलां नूं मेरे घर दे विच पा के मेरे घर नूं पवित्र करो, इस तों इलावा तुहाडे नाल जिन्नी भी साध संगत है इह भी मेरे घर दे विच आउणी चाहीदी। आसा पूरन करो गुसाई औचक आवण पयो कदाई। हे सच्चे पातशाह मेरे गरीब दी आसा नूं पूर्ण करो। हे गुसाई मालक जी तुहाडा आउणा सबब दे नाल होया है, इस करके सच्चे पातशाह कृपा करके मेरे घर चलो। पाओ जान ते हृदय कनेरे चले संग जिस भाग बड़ेरे। ग्रंथाकार भाई संतोख सिंह जी लिखते ने कि उसके बहुत वड्डे भाग उच्चे जागृत हुए सन, इस करके सतगुरु अंगद देव सच्चे पातशाह जी प्रेम नूं परख के उहदे घर दे विच चले गए। जल छिड़काए सो वस्त्र बिछाए उपर चौंकी चार डसाए। पहला उसने धरती दे उत्ते जल छिड़किया है, उसनूं पवित्र कीता है, फिर कहिंदे ने कि उहदे उत्ते वस्त्र विछा दिता है। वस्त्र विछा के कपड़ा विछा के फिर सोहनी जिहड़ी चौंकी है ना उसदे उत्ते डाह दित्ती। थाल बिसाल कृपाल अगारी खीर खांड कृत उपर डारी। इस तरीके दे नाल चौंकी नूं डाह के उत्ते होर कपड़ा विछा के सतगुरु अंगद देव सच्चे पातशाह जी नूं उत्ते बिठा दिता है। फिर कहिंदे ने इक बहुत वड्डा थाल कृपालू सतगुरु सच्चे पातशाह जी दे अग्गे रख्या गया है, फिर खीर खंड ते घिओ उपर पा के छकण दे वास्ते दिता गया। अपने हाथ परोस्यो ताही गुरु अचे हरखे मन माही। खीओ पल्ले ने अपने हथां दे नाल सतगुरां दे थाले नूं सजाया है, खाने नूं परोसिया है। सतगुरु अंगद देव सच्चे पातशाह जी नाले छकदे जा रहे ने ते नाले मन ही मन दे विच प्रसन्न हो रहे। सब संगत को दियो आहारा तृप्ताए अच स्वाद उदारा। सिर्फ यही नहीं है कि सतगुरां नूं उसने भोजन छकाया है, सारी जिहड़ी संगत आई हुई सी उस नूं भी आहार दिता गया है, भोजन छकण दे वास्ते दिता गया है। सारे खा के रज के तृप्त होए ने, कहिंदे ने स्वाद उदारा के बहुत ज्यादा स्वादला है। शीतल पान पान करवावा सब हरखे मन बांछत पावा। हुण ग्रंथाकार भाई संतोख सिंह जी अपनी विद्वता दा नमूना दसदे ने। शीतल पान पान करवावा, पान पान शब्द नूं दो वारी लिखिया पर दोवां दे जिहड़े अर्थ ने बिलकुल वखरे वखरे ने। शीतल पान इत्थे पान तों पावै पाणी, पान करवावा पान तों पावै दूसरा पिउणा, के ठंडे पाणी नूं पियाया है सब हरखे मन बांचत पावा। इस तरह कहिंदे ने कि सारे खुश होए ने, मन पाउंदी उहदी जिहड़ी भावना सी ना उह पूरी होई। चूरी कीन यार हाथ पखारे पए गुरु चल बे को त्यारे। सतगुरु सच्चे पातशाह जी ने चुला कीता है, फिर अपने हथां नूं पखारिया है धोता है, ते फिर सतगुरु अंगद देव सच्चे पातशाह जी उत्थों अगे जाण दे वास्ते त्यार होए। तब श्री अंगद दियो बरताहूं होए संतत तब बड़ सुख पाहू। जान तो पहला सतगुरु अंगद देव सच्चे पातशाह जी ने खियो पल्ले नूं वरदान दिता है, कहिंदे ने हे भाई होए संतत तब बड़ सुख पाहू, तेरे घर दे विच जिहड़ी संतान पैदा होवेगी ना उह तैनूं बहुत ही ज्यादा सुख देवेगी, क्योंकि सारी जिहड़ी संतान है सारी जिहड़ी औलाद है उह सुख देण वाली नहीं हुंदी। कई कई ऐसे पुत्तर हुंदे ने जिहड़े कीती कतरी खूह दे विच पा दिंदे ने। विद्वान सज्जन तिन्न तरहां दे पुत्तरां दा जिक्र करदे ने, एक हुंदे ने पुत्तर, एक हुंदे ने कपुत्तर, एक हुंदे ने सपुत्तर, और तिन्नां दे काम वखरे वखरे ने। जिहड़े हुंदे ने कपुत्तर उह ऐसे हुंदे ने कि अपने
ਮਾਂ ਪਿਓ ਦੀ ਕੀਤੀ ਕਤਰੀ ਨੂੰ ਖੂਹ ਦੇ ਵਿੱਚ ਪਾ ਦਿੰਦੇ ਨੇ, ਨਿਵਾਣ ਦੇ ਵੱਲ ਲੈ ਜਾਂਦੇ ਨੇ। ਤੇ ਜਿਹੜੇ ਪੁੱਤਰ ਹੁੰਦੇ ਨੇ ਉਹ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਆਪਣੇ ਪਿਤਾ ਦੇ ਸਮਾਨ ਆਪਣੇ ਯਸ ਨੂੰ ਬਣਾ ਕੇ ਰੱਖਦੇ ਨੇ, ਉਹ ਨਾ ਉਸ ਨੂੰ ਥੱਲੇ ਡੇਗਦੇ ਨੇ ਤੇ ਨਾ ਉੱਪਰ ਚਾੜਦੇ ਨੇ। ਪਰ ਇਹਨਾਂ ਦੋਵਾਂ ਤੋਂ ਵੀ ਚੰਗੇ ਉਹ ਹੁੰਦੇ ਨੇ ਜਿਨ੍ਹਾਂ ਨੂੰ ਆਖਿਆ ਜਾਂਦਾ ਹੈ ਸਪੁੱਤਰ। ਸਪੁੱਤਰ ਉਹ ਹੁੰਦੇ ਨੇ ਜਿਹੜੇ ਆਪਣੇ ਮਾਂ ਪਿਓ ਦੀ ਕੀਤੀ ਨੂੰ ਹੋਰ ਜ਼ਿਆਦਾ ਉਤਾਂਹ ਚੁੱਕ ਦਿੰਦੇ ਨੇ, ਘਰ ਦਾ ਮੂੰਹ ਧੋ ਦਿੰਦੇ ਨੇ, ਆਪਣੇ ਮਾਤਾ ਪਿਤਾ ਦਾ ਇਸ ਤਰ੍ਹਾਂ ਦਾ ਨਾਂ ਰੌਸ਼ਨ ਕਰਦੇ ਨੇ। ਇਸ ਕਰਕੇ ਤਿੰਨ ਤਰ੍ਹਾਂ ਦੇ ਮੰਨੇ ਜਾਂਦੇ ਨੇ, ਕਪੁੱਤਰ, ਪੁੱਤਰ ਤੇ ਸਪੁੱਤਰ। ਹੁਣ ਗ੍ਰੰਥਾਕਾਰ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ ਕਿ ਸਤਿਗੁਰਾਂ ਨੇ ਪੁੱਤਰ ਹੋਣ ਦਾ, ਔਲਾਦ ਹੋਣ ਦਾ ਵਰਦਾਨ ਤੇ ਜ਼ਰੂਰ ਦਿੱਤਾ ਹੈ, ਤੇ ਨਾਲੇ ਇਹ ਵੀ ਵਰਦਾਨ ਦਿੱਤਾ ਹੈ ਬੜ ਸੁਖ ਪਾਹੋ, ਤੈਨੂੰ ਆਪਣੀ ਸੰਤਾਨ ਦੇ ਹੱਥੋਂ ਬਹੁਤ ਹੀ ਜ਼ਿਆਦਾ ਸੁਖ ਮਿਲਣਗੇ, ਕੋਈ ਦੁੱਖ ਨਹੀਂ ਹੋਵੇ। ਗਮਨ ਕੀਨ ਤਬ ਗ੍ਰਾਮ ਖਡੂਰ, ਰਾਹ ਕੇ ਆਦ ਸੰਗਤ ਪੂਰ। ਇਸ ਤਰ੍ਹਾਂ ਹੁਣ ਖਡੂਰ ਦੇ ਵਿੱਚ ਪਹੁੰਚ ਗਏ ਨੇ, ਸਾਰੀ ਸੰਗਤ ਸਤਿਗੁਰਾਂ ਦੇ ਨਾਲ ਹੈ, ਔਰ ਜਿਹੜੇ ਉਹ ਖੈਰੇ ਜੱਟ ਨੇ ਉਹਨਾਂ ਦੇ ਪਰਿਵਾਰ ਵੀ ਨਾਲ ਹੀ। ਆਪਣੇ ਆਸਣ ਆਣ ਅਸੀਨੇ, ਸੁਣਿਓ ਸਭ ਨੇ ਮਿਲ ਦਰਸ਼ਨ ਕੀਨੇ। ਸਤਿਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਜੀ ਆਪਣੇ ਆਸਣ ਦੇ ਉੱਤੇ ਆਣ ਕੇ ਬਿਰਾਜਮਾਨ ਹੋਏ ਨੇ, ਸਾਰੇ ਪਿੰਡ ਦੇ ਹੋਰਨਾਂ ਲੋਕਾਂ ਨੇ ਵੀ ਸੁਣਿਆ ਤੇ ਸਾਰੇ ਦਰਸ਼ਨ ਕਰਨ ਦੇ ਵਾਸਤੇ ਪਹੁੰਚੇ। ਸਭ ਕੇ ਮੰਗਲ ਭਇਓ ਬਿਸਾਲਾ, ਕਰ ਬਰਖਾ ਪੁਣ ਬਸੇ ਕਿਰਪਾਲਾ। ਸਾਰੇ ਬਹੁਤ ਹੀ ਜ਼ਿਆਦਾ ਖੁਸ਼ ਨੇ, ਮੰਗਲ ਹੈ ਹਰ ਇੱਕ ਘਰ ਦੇ ਵਿੱਚ, ਕਿਉਂਕਿ ਇੱਕ ਤੇ ਬਾਰਿਸ਼ ਹੋ ਗਈ ਹੈ ਤੇ ਦੂਸਰਾ ਸਤਿਗੁਰਾਂ ਨੇ ਕਿਰਪਾ ਕਰਕੇ ਫਿਰ ਤੋਂ ਪਿੰਡ ਦੇ ਵਿੱਚ ਚਰਨ ਪਾਏ। ਨਹੀਂ ਸਰਾਪ ਕਿਸ ਹੂੰ ਕੋ ਦੀਨਾ, ਸਭ ਅਪਰਾਧ ਬਖਸ਼ਬੋ ਕਿਨਾ। ਕਵੀ ਜੀ ਕਹਿੰਦੇ ਨੇ ਕਿ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਕਿਸੇ ਨੂੰ ਕੋਈ ਵੀ ਸਰਾਪ ਨਹੀਂ ਦਿੱਤਾ, ਸਾਰਿਆਂ ਨੂੰ ਬਖਸ਼ ਦਿੱਤਾ। ਪੂਜਣ ਲੱਗੇ ਬਹੁਰ ਗੁਰ ਚਰਨਾ, ਜਿਨ ਕੇ ਸਿਮਰਨ ਜਨਮ ਨਾ ਮਰਨਾ। ਕਵੀ ਜੀ ਕਹਿੰਦੇ ਨੇ ਕਿ ਇਸ ਤੋਂ ਬਾਅਦ ਫਿਰ ਉਹਨਾਂ ਚਰਨਾਂ ਦੀ ਪੂਜਾ ਕਰਨ ਲੱਗੇ ਨੇ, ਗੁਰੂ ਦੇ ਉਹਨਾਂ ਚਰਨਾਂ ਦੀ, ਜਿਨ੍ਹਾਂ ਨੂੰ ਸਿਮਰਨ ਦੇ ਨਾਲ ਨਾ ਜਨਮ ਦਾ ਦੁੱਖ ਹੁੰਦਾ ਹੈ ਤੇ ਨਾ ਹੀ ਮਰਨ ਦੀ ਪੀੜਾ ਵਿਆਪਦੀ। ਪੁਨ ਸ੍ਰੀ ਅਮਰ ਗੁਰੂ ਬਚਨਾਲ, ਗਮਨ ਕੀਨ ਮਗ ਗੋਇੰਦ ਵਾਲ। ਇਸ ਤੋਂ ਬਾਅਦ ਫਿਰ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਅਮਰਦਾਸ ਜੀ ਨੂੰ ਹੁਕਮ ਕੀਤਾ ਕਿ ਹੁਣ ਤੂੰ ਆਪਣੇ ਪਿੰਡ ਗੋਇੰਦਵਾਲ ਚਲਿਆ ਜਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਨੂੰ ਮੰਨ ਕੇ ਫਿਰ ਗੋਇੰਦਵਾਲ ਦੇ ਵੱਲ ਚੱਲ ਪਏ ਨੇ ਅਮਰਦਾਸ ਜੀ। ਕੇਤਕ ਹੋਤੇ ਸਿੱਖ ਤਹਿ ਸੰਗ, ਪਾਛਲ ਦਿਸ਼ ਗਮਨੈ ਤਿਸ ਢੰਗ। ਜਦੋਂ ਅਮਰਦਾਸ ਜੀ ਗੋਇੰਦਵਾਲ ਦੇ ਵੱਲ ਪਰਤ ਰਹੇ ਸਨ, ਉਸ ਵੇਲੇ ਹੋਰ ਵੀ ਜਿਹੜੇ ਸਿੱਖ ਸੇਵਕ ਸੀ ਉਹ ਅਮਰਦਾਸ ਜੀ ਦੇ ਨਾਲ ਸਨ, ਤੇ ਆਮ ਕਰਕੇ ਬਹੁਤੀ ਵਾਰੀ ਇਸੇ ਗੱਲ ਦਾ ਜ਼ਿਕਰ ਆਇਆ ਕਿ ਜਦੋਂ ਵੀ ਖਡੂਰ ਤੋਂ ਬਾਹਰ ਕਿਧਰੇ ਵੀ ਜਾਂਦੇ ਸਨ ਤੇ ਪਿਛਲੇ ਪੈਰੀ ਚੱਲ ਕੇ ਜਾਂਦੇ ਸਨ ਅਮਰਦਾਸ ਜੀ। ਹੁਣ ਅੱਜ ਵੀ ਉਸੇ ਤਰ੍ਹਾਂ ਕਰ ਰਹੇ ਨੇ, ਪਿਛਲੇ ਪੈਰੀ ਚੱਲਦਿਆਂ ਚੱਲਦਿਆਂ ਪਿੱਛੇ ਨੂੰ ਜਾ ਰਹੇ ਨੇ ਤੇ ਥੋੜੇ ਜਿਹੇ ਸਿੱਖ ਸੇਵਕ ਵੀ ਨਾਲ। ਮਾਰਗ ਵਿਖੇ ਹਾੜ ਇੱਕ ਮਾਨਵ, ਪਰ ਉਹ ਤੋ ਕਬ ਕੋ ਨਹੀਂ ਜਾਨਵ। ਕਵੀ ਜੀ ਕਹਿੰਦੇ ਨੇ ਕਿ ਰਸਤੇ ਦੇ ਵਿੱਚ ਕੋਈ ਮਨੁੱਖ ਦੀ ਹੱਡੀ ਪਈ ਸੀ, ਪਤਾ ਨੀ ਕਿੰਨੇ ਚਿਰ ਦੀ ਉਹ ਰਸਤੇ ਦੇ ਵਿੱਚ ਡਿੱਗੀ ਹੋਈ ਸੀ। ਲੱਗਿਓ ਚਰਨ ਪਾਸ਼ਲ ਦਿਸ ਜਾਤੇ, ਕਰਾ ਮਾਤ ਜਿਨ ਮਾਹ ਅਧਕਾਤੇ। ਹੁਣ ਅਮਰਦਾਸ ਜੀ ਪਿਛਲੇ ਪੈਰੀ ਚਲਦਿਆਂ ਚਲਦਿਆਂ ਆ ਰਹੇ ਨੇ, ਕਵੀ ਜੀ ਕਹਿੰਦੇ ਨੇ ਰਾਹ ਦੇ ਵਿੱਚ ਕੋਈ ਮਨੁੱਖ ਦੀ ਹੱਡੀ ਡਿੱਗੀ ਪਈ ਸੀ, ਪਿਛਲੇ ਪੈਰੀ ਚਲਦਿਆਂ ਚਲਦਿਆਂ ਜਦੋਂ ਪਿੱਛੇ ਨੂੰ ਆਏ ਤੇ ਅਚਾਨਕ ਹੀ ਅਮਰਦਾਸ ਜੀ ਦਾ ਜਿਹੜਾ ਚਰਨ ਸੀ ਨਾ ਉਹ ਹੱਡੀ ਦੇ ਨਾਲ ਛੋ ਗਿਆ, ਸਪਰਸ਼ ਕਰ ਗਿਆ, ਤੇ ਕਹਿੰਦੇ ਨੇ ਜਿਨ ਮੈਂ ਕਰਾਂ ਮਾਤ ਅਧਕਾਤੇ। ਜਿਹੜੇ ਅਮਰਦਾਸ ਜੀ ਦੇ ਚਰਨਾਂ ਦੇ ਵਿੱਚ ਬਹੁਤੀਆਂ ਜ਼ਿਆਦੀਆਂ ਕਰਾਂ ਮਾਤਾਂ ਨੇ, ਉਹਨਾਂ ਚਰਨਾਂ ਦੇ ਨਾਲ ਉਸ ਮਨੁੱਖ ਦੀ ਹੱਡੀ ਦਾ ਸਪਰਸ਼ ਹੋ ਗਿਆ, ਉਹ ਹੱਡੀ ਚਰਨਾਂ ਨੂੰ ਛੋ ਗਈ, ਠੇਡਾ ਲੱਗਿਆ ਪਿਛਲੇ ਪੈਰੀ ਜਾਂਦਿਆਂ ਜਾਂਦਿਆਂ। ਨਰਕ ਵਿਖੇ ਤੇ ਨਿਕਸਿਓ ਪਾਪੀ, ਦੁਸੈ ਸਜ਼ਾਏ ਸਕਲ ਹੀ ਖਾਪੀ। ਸਤਿਗੁਰਾਂ ਦੇ ਚਰਨਾਂ ਦੇ ਨਾਲ ਹੱਡੀ ਨੇ ਜਿਹੜਾ ਸਪਰਸ਼ ਕੀਤਾ ਨਾ, ਇਹਦੀ ਕਹਿੰਦੇ ਨੇ ਕਿ ਮਾਰ ਬਹੁਤ ਦੂਰ ਤੱਕ ਪਹੁੰਚੀ। ਮਰਿਆ ਹੋਇਆ ਮਨੁੱਖ ਹੈ ਜਿਹਦੀ ਹੱਡੀ ਡਿੱਗੀ ਹੈ, ਉਹਨੂੰ ਅਮਰਦਾਸ ਜੀ ਦੇ ਚਰਨ ਛੋਏ ਨੇ,
ਤੇ ਕਵੀ ਜੀ ਕਹਿੰਦੇ ਨੇ ਉਹ ਜਿਹੜਾ ਮਰਿਆ ਹੋਇਆ ਮਨੁੱਖ ਸੀ ਨਾ ਜਿਹਦੀ ਉਹ ਹੱਡੀ ਸੀ ਉਹ ਕਹਿੰਦੇ ਨੇ ਕਿ ਉਹਦੀ ਜੀਵ ਆਤਮਾ ਮੰਨੋ ਕਿ ਨਰਕਾਂ ਦੇ ਵਿੱਚ ਸੁੱਟੀ ਗਈ ਸੀ ਉਹ ਜੀਵ ਆਤਮਾ ਨਰਕਾਂ ਦੇ ਵਿੱਚ ਦੁੱਖ ਭੋਗ ਰਹੀ ਸੀ ਪਰ ਕਹਿੰਦੇ ਨੇ ਇਧਰੋਂ ਚਰਨ ਲੱਗਾ ਉਹਦੀ ਹੱਡੀ ਨੂੰ ਉਸੇ ਵੇਲੇ ਉਹਦੀ ਸਾਰੀ ਦੀ ਸਾਰੀ ਸਜ਼ਾ ਖਤਮ ਹੋ ਗਈ ਜਿੰਨੇ ਵੀ ਪਾਪ ਕੀਤੇ ਸਨ ਸਾਰੇ ਦੇ ਸਾਰੇ ਪਾਪ ਧੋਤੇ ਗਏ ਤਤਸ਼ੇਨ ਮਾਨਖ ਤਨ ਹੋਏ ਗਯੋ ਜੋ ਨਿਰਜੀਵ ਸਜੀਵੀ ਥੀ ਉਸੇ ਵੇਲੇ ਨਰਕਾਂ ਦੇ ਵਿੱਚੋਂ ਉਹਨੂੰ ਬਾਹਰ ਕੱਢ ਦਿੱਤਾ ਇੱਥੇ ਹੀ ਬਸ ਨਹੀਂ ਹੈ ਕਿ ਨਰਕਾਂ ਦੇ ਵਿੱਚੋਂ ਬਾਹਰ ਕੱਢਿਆ ਕਹਿੰਦੇ ਨੇ ਕਿ ਵਾਪਸ ਉਸ ਨੂੰ ਇਸ ਮਾਤ ਲੋਕ ਦੇ ਉੱਤੇ ਭੇਜ ਦਿੱਤਾ ਤਤਸ਼ੇਨ ਮਾਨਖ ਤਨ ਹੋ ਗਯੋ ਜਿਹੜੀ ਪਹਿਲਾਂ ਹੱਡੀ ਪਈ ਦਿਸਦੀ ਸੀ ਉਸੇ ਹੱਡੀ ਤੋਂ ਫੇਰ ਕਹਿੰਦੇ ਨੇ ਕਿ ਉਸਦਾ ਪੁਤਲਾ ਤਿਆਰ ਹੋ ਗਿਆ ਉਸੇ ਤਰ੍ਹਾਂ ਮਾਸ ਉਹਦੇ ਉੱਤੇ ਚੜ ਆਇਆ ਜੋ ਨਿਰਜੀਵ ਨਿਰਜੀਵ ਉਸ ਚੀਜ਼ ਨੂੰ ਆਖਿਆ ਜਾਂਦਾ ਹੈ ਜਿਹਦੇ ਵਿੱਚ ਜਾਨ ਨਹੀਂ ਹੁੰਦੀ ਜਿਹੜਾ ਨਿਰਜੀਵ ਸੀ ਸਜੀਵੀ ਹੋਏ ਗਏ ਉਹ ਜਿਉਂਦਾ ਹੋ ਗਿਆ ਸਭ ਕੇ ਦੇਖਤ ਗਮਨਿਓ ਕਿਤੇ ਆਚਰਜ ਲਖਿਓ ਸੰਗ ਥੇ ਜਿਤੇ ਇੰਨੀ ਵੱਡੀ ਕਰਾਮਾਤ ਹੋਈ ਕਿ ਮਨੁੱਖ ਦੀ ਹੱਡੀ ਨੂੰ ਚਰਨ ਲੱਗਾ ਅਮਰਦਾਸ ਜੀ ਦਾ ਉਹਦੀ ਜੀਵ ਆਤਮਾ ਦੁੱਖ ਭੋਗ ਰਹੀ ਸੀ ਉਹਨੂੰ ਉੱਥੋਂ ਕੱਢ ਦਿੱਤਾ ਗਿਆ ਵਾਪਸ ਮਾਤ ਲੋਕ ਦੇ ਵਿੱਚ ਭੇਜਿਆ ਗਿਆ ਉਸ ਨੂੰ ਨਵਾਂ ਸਰੀਰ ਦੇ ਕੇ ਫਿਰ ਉਹ ਸਰੀਰ ਦੇ ਵਿੱਚ ਜਾਨ ਪੈ ਗਈ ਔਰ ਜਿਉਂਦਾ ਉੱਠ ਕੇ ਕਿਸੇ ਪਾਸੇ ਨੂੰ ਚਲਿਆ ਗਿਆ ਇਸ ਗੱਲ ਨੂੰ ਦੇਖ ਕੇ ਕਵੀ ਜੀ ਕਹਿੰਦੇ ਨੇ ਆਚਰਜ ਲਖੀ ਉਹ ਸੰਗ ਥੇ ਜਿਤੇ ਜਿੰਨੇ ਵੀ ਅਮਰਦਾਸ ਜੀ ਦੇ ਨਾਲ ਸਨ ਉਹਨਾਂ ਸਾਰਿਆਂ ਨੇ ਬਹੁਤ ਹੀ ਜ਼ਿਆਦਾ ਹੈਰਾਨੀ ਵਾਲੀ ਗੱਲ ਇਸ ਨੂੰ ਮੰਨਿਆ ਅਮਰਦਾਸ ਨੇ ਜੇ ਸਹਿਜ ਸਵਾਏ ਗੋਇੰਦਵਾਲ ਗਏ ਨੇ ਜਿਥਾਏ ਭਾਵੇਂ ਕਿ ਇਸ ਗੱਲ ਨੂੰ ਹੁੰਦਾ ਹੋਇਆ ਦੇਖਿਆ ਅਮਰਦਾਸ ਜੀ ਨੇ ਵੀ ਪਰ ਅਮਰਦਾਸ ਜੀ ਆਪਣੀ ਬਿਰਤੀ ਦੇ ਵਿੱਚ ਹੀ ਸਮਾਨ ਰਹਿ ਉਹ ਇਸੇ ਤਰੀਕੇ ਦੇ ਨਾਲ ਚੱਲ ਕੇ ਗੋਇੰਦਵਾਲ ਦੇ ਵਿੱਚ ਚਲੇ ਗਏ ਨਿਸਾ ਬਿਤਾਈ ਬਸੇ ਨਕੇਤ ਚੱਲੇ ਪ੍ਰਾਤ ਕੋ ਦਰਸ਼ਨ ਹੇਤ ਅਮਰਦਾਸ ਜੀ ਨੇ ਗੋਇੰਦਵਾਲ ਦੇ ਵਿੱਚ ਰਾਤ ਨੂੰ ਬਤੀਤ ਕੀਤਾ ਹੈ ਅਗਲੀ ਜਦੋਂ ਹੀ ਸਵੇਰ ਹੋਈ ਤੇ ਖਡੂਰ ਦੇ ਵੱਲ ਚੱਲ ਪਏ ਨੇ ਸਤਿਗੁਰਾਂ ਦੇ ਦਰਸ਼ਨਾਂ ਦੇ ਵਾਸਤੇ ਕਿਉਂਕਿ ਅਮਰਦਾਸ ਜੀ ਦਾ ਨਿੱਤਾ ਕ੍ਰਮ ਇਸ ਤਰ੍ਹਾਂ ਦਾ ਸੀ ਰਾਤ ਦੇ ਵੇਲੇ ਗੁਰੂ ਜੀ ਦੇ ਹੁਕਮ ਨੂੰ ਮੰਨ ਕੇ ਗੋਇੰਦਵਾਲ ਆਪਣੇ ਘਰ ਆ ਜਾਂਦੇ ਸਨ ਸਵੇਰ ਹੁੰਦੀ ਦੇ ਨਾਲ ਫਿਰ ਖਡੂਰ ਦੇ ਵਿੱਚ ਸਤਿਗੁਰਾਂ ਦੇ ਕੋਲ ਚਲੇ ਜਾਂਦੇ ਸਨ ਜਾਏ ਬੰਦਨਾ ਕੀਨ ਅਗਾਰੀ ਬੈਠੇ ਸੰਗਤ ਕੇਰ ਮਜਾਰੀ ਜਾ ਕੇ ਅਮਰਦਾਸ ਜੀ ਨੇ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨ ਕਮਲਾਂ ਦੇ ਉੱਤੇ ਨਮਸਕਾਰ ਕੀਤੀ ਹੈ ਤੇ ਸਾਰੀ ਸੰਗਤ ਦੇ ਵਿੱਚ ਮਿਲ ਕੇ ਬਹਿ ਗਏ ਹੋਤੇ ਸੰਗ ਸਿੱਖ ਕਿਨੂੰ ਬਿਖਾਨਾ ਗੁਰ ਜੀ ਅਚਰਜ ਪਿਖਿਓ ਮਹਾਨਾ ਤੇ ਉਹਨਾਂ ਦੇ ਵਿੱਚੋਂ ਇੱਕ ਸਿੱਖ ਉੱਠ ਕੇ ਖੜਾ ਹੋ ਗਿਆ ਤੇ ਉਹਨੇ ਬਚਨ ਕਹਿਣਾ ਸ਼ੁਰੂ ਕੀਤਾ ਕਹਿੰਦਾ ਹੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕੱਲ ਅਸੀਂ ਇੱਕ ਅਜੀਬ ਹੀ ਕਿਸਮ ਦਾ ਕੌਤਕ ਦੇਖਿਆ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਤੁਸੀਂ ਕੀ ਦੇਖਿਆ ਜਾਤ ਹੋਤੇ ਹਮ ਗੋਇੰਦਵਾਲ ਮਗ ਸ੍ਰੀ ਅਮਰਦਾਸ ਕੇ ਨਾਲ ਸਿੱਖ ਕਹਿਣ ਲੱਗਾ ਕਿ ਕੱਲ ਅਸੀਂ ਅਮਰਦਾਸ ਜੀ ਦੇ ਨਾਲ ਮਿਲ ਕੇ ਗੋਇੰਦਵਾਲ ਦੇ ਵੱਲ ਜਾ ਰਹੇ ਸਾਂ ਅਸਥੀ ਇੱਕ ਚਰਨ ਸੰਗ ਛੋਹਿਓ ਤਾਤ ਕਾਲ ਨਰ ਤਨ ਬਨ ਗਯੋ ਕਹਿੰਦੇ ਨੇ ਕਿ ਅਸੀਂ ਇਹਨਾਂ ਦੇ ਨਾਲ ਜਾ ਰਹੇ ਸਾਂ ਅਚਾਨਕ ਹੀ ਇਹਨਾਂ ਦੇ ਚਰਨਾਂ ਦੇ ਨਾਲ ਮਨੁੱਖ ਦੀ ਇੱਕ ਹੱਡੀ ਦਾ ਸਪਰਸ਼ ਹੋਇਆ ਤੇ ਕਹਿੰਦੇ ਨੇ ਤਾਤ ਕਾਲ ਨਰ ਤਨ ਬਣ ਗਯੋ ਉਸ ਹੱਡੀ ਦਾ ਕਹਿੰਦੇ ਨੇ ਕਿ ਮਨੁੱਖਾ ਸਰੀਰ ਬਣ ਗਿਆ ਜੀਵ ਉੱਠਿਓ ਗਮਨਿਓ ਜਿਤ ਚਾਹੂ ਇਹਨੂੰ ਹੁਣ ਨਾ ਕਹਿਓ ਸੁਣਿਓ ਕੁਛ ਤਾਹੂ ਕਹਿੰਦੇ ਨੇ ਉਹ ਜਿਉਂਦਾ ਹੋ ਗਿਆ ਜਦੋਂ ਜਿੰਦਾ ਹੋਇਆ ਕਹਿੰਦੇ ਨੇ ਆਪਣੇ ਮਨ ਦੇ ਮੁਤਾਬਕ ਉਹ ਕਿਸੇ ਪਾਸੇ ਚਲਾ ਗਿਆ ਕਹਿੰਦੇ ਨੇ ਪਰ ਇਹਨਾਂ ਨੇ ਰਤਾ ਵੀ ਉਸ ਗੱਲ ਦਾ ਕੋਈ ਵਿਚਾਰ ਨਹੀਂ ਕੀਤਾ ਇਹਨਾਂ ਨੇ ਨਾ ਹੀ ਉਸ ਨੂੰ ਕੁਝ ਆਖਿਆ ਤੇ ਨਾ ਹੀ ਕੁਝ ਪੁੱਛਿਆ ਸ੍ਰੀ ਅੰਗਦ ਸੁਣ ਕੇ ਤਿੰਨ ਪਾਸ ਨਿਕਟ ਬੁਲਾਏ ਆਪਣੋ ਦਾਸ ਜਦੋਂ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੂੰ ਇਸ ਤਰ੍ਹਾਂ ਪਤਾ ਲੱਗਾ ਕਿ ਅਮਰਦਾਸ ਦੇ ਪੈਰਾਂ ਦੇ ਨਾਲ ਲੱਗ ਕੇ ਇਸ ਤਰ੍ਹਾਂ ਦਾ ਵਰਤਾਰਾ ਵਰਤਿਆ ਉਸ ਵੇਲੇ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੇ ਕੋਲ ਬੁਲਾਇਆ ਅਮਰਦਾਸ ਨੂੰ ਨੀਕੀ ਬਿਦ ਸਮਝਾਵਣ ਕਰਿਓ ਤੁਮਰੇ ਚਰਨ ਪਦਮ ਬਿਦ ਧਰਿਓ ਹੁਣ ਆਮ ਪਿੱਛੇ ਵੀ ਕਥਾ ਦੇ ਵਿੱਚ ਆਇਆ
कि जदों भी किते अमरदास जी ने करामात दिखाई है, सतगुरु अंगद देव सच्चे पातशाह जी खफा होए ने, नाराज होए ने, लागे सदके। सतगुरु अंगद देव सच्चे पातशाह जी कहन लगे ने, तुमरे चरण पदम विद धरियो। कहंदे ने, हे पुरखा, तेरे चरण दे विच विधाता ने मानो के पदम रख्या होया। पुण गुर कर की सेव कमाई, सर्व पांत कर पायद काई। सतगुरु अंगद देव सच्चे पातशाह जी कहंदे ने, हे पुरखा, पहली तो यह गल है कि विधाता ने मुढ़ तो ही तेरे चरणा दे विच पदम रख्या होया, पदम बनाया होया, ते फिर तू गुरु घर दी बहुत ज्यादा सेवा कीती है, ये सेवा दी कमाई कीती है, इस करके कहंदे ने कि बहुत उच्ची पदवी दा मालक तू बन गया। महिमा जान सके नर नाही, जेतक शक्त अह तो माही। सतगुरु अंगद देव सच्चे पातशाह जी कहंदे ने अमरदास नू, कहंदे ने, हे पुरखा, तेरी जिहड़ी महिमा है ना, वह आम आदमी जान नहीं सकता, जिन्नियां तेरे विच शक्तियां ने, अजमतां ने, कोई आम आदमी ते उन्हूं जान भी नहीं सकता। संतन मत आज मत बेदतायन, तो हृदय में पिए पायन। कहंदे ने संतां दा मत हुंदा कि जेकर अजमत होवे ते उहदी अजमाइश नहीं करनी, अजमत नूं करामात नूं परखना नहीं है। पर कहंदे ने पता नहीं की गल है, तू जिथे किथे अजमत नूं परखदा है, जे तू मेरे पैर दे अंगूठे नूं ठीक कीता उत्थे भी करामात वरती, तेनू असी रोकिया तू फेर नहीं मुड़िया, तपे नूं मरवा दिता पिंड दे लोकां तों ते बारिश करवा दिती, असी फेर तेनू रोकिया, पर तू इस वेले हुण इक होर अजमत दिखा दिती, इक होर करामात कर दिती, हड्डी तों मनुख जिंदा हो के फिर किसे पासे चला गया। संतन मत अजमत ना बिदताए, कि संतां दा मत ही यही है कि अजमत नूं नहीं वरतना, तू इस तरह क्यों कीता। अमरदास जी उस वेले हथ जोड़ के कहंदे ने कि पहला जो भी कुछ किया है वह मैं जान बुझ के किया, जे मैं तुहाडे चरण दे अंगूठे नूं ठीक किया मैं जान बुझ के किया, जे तपे नूं मरवाया जान बुझ के मरवाया, उहदे कीते दी सजा उहनूं दित्ती, जेकर बारिश कीती उह पिंड वालियां नूं बारिश करा के सुख दित्ता। पर कहिंदा जी आ जिहड़ी गल होई है ना, इह मेरे वस दी गल नहीं, मैं पिछले पैरी चलदा जा रहा सी, इस करके मैनूं नहीं सी पता कि किसे हड्डी ने मेरे पैरां दे नाल छो जाणा है, इन्ना वड्डा बखेड़ा पैदा हो जाना है। सच्चे पातशाह, जे मैं इस गल नूं जानदा ते कदे भी मैं हड्डी दे नाल ठेडा ना खांदा, मेरी इहदे विच कोई भी गलती नहीं है। तो हे हृदय में पी इह पाए ना, सतगुरु सच्चे पातशाह जी अमरदास दी गल नूं मन गए कि वाकई इस तरह की गल जिहड़ी कीती है ना, इह ते सबब दे नाल होई है, इहने अपने आप नहीं कीता। सतगुरु जी कहिंदे ने, तो हे हृदय में पी इह पाए ना, ठीक है तेरे हृदय विच भी ये जिहड़ी गल है ना नहीं पाउंदी, तू भी मेरे हुक्म दे अनुसार है, तू भी चाहुंदा है कि कदे करामात ना दिखाई जावे। तउ अचानक नर मृत जीवियो, लोकन मैं अचरज अत थीवियो। सतगुरु अंगद देव सच्चे पातशाह जी कहिंदे ने, ठीक है मैं मन लैंदा हां कि तू जान बुझ के नहीं कीता, पर कहिंदे ने तां भी जो होण वाला कारा सी उह ते हो ही गया ना, भावें अचानक ही तेरा पैर लगा ਉਹ ਮੁਰਦਾ ਤੇ ਜਿਉਂਦਾ ਹੋ ਹੀ ਗਿਆ ਨਾ, ਦੁਨੀਆਂ ਦੇ ਵਿੱਚ ਇਹ ਜਿਹੜੀ ਗੱਲ ਹੈ ਇਹ ਤੇ ਪ੍ਰਗਟ ਹੋ ਹੀ ਗਈ ਨਾ ਕਿ ਅਮਰਦਾਸ ਦੇ ਪੈਰ ਦੇ ਨਾਲ ਲੱਗ ਕੇ ਮੁਰਦਾ ਜਿਉਂਦਾ ਹੋ ਗਿਆ। ਸਹਿਜ ਸੁਭਾਇਕ ਤੁਮ ਨਿਤ ਆਵੋ, ਇਸ ਪ੍ਰਕਾਰ ਪੁਨ ਅਪਰ ਜਿਵਾਵੋ। ਕਹਿੰਦੇ ਨੇ ਹੁਣ ਗੱਲ ਠੀਕ ਨਹੀਂ ਰਹੀ, ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਰੋਜ਼ ਤੂੰ ਗੋਇੰਦਵਾਲ ਜਾਣਾ, ਰੋਜ਼ ਫਿਰ ਸਵੇਰੇ ਮੁੜ ਕੇ ਵੀ ਆਉਣਾ। ਕਹਿੰਦੇ ਨੇ ਕਿ ਪਤਾ ਨਹੀਂ ਕਿੰਨੀਆਂ ਹੱਡੀਆਂ ਨੂੰ ਤੇਰਾ ਪੈਰ ਲੱਗੇਗਾ ਤੇ ਕਿੰਨੇ ਜੀਵ ਜਿਹੜੇ ਪਾਪੀ ਨੇ ਉਹ ਮੁਕਤ ਹੋ ਜਾਣਗੇ। ਇਸ ਪ੍ਰਕਾਰ ਪੁਣ ਅਪਰ ਜਵਾਬੋ, ਅੱਜ ਤੇ ਇੱਕ ਜਿਉਂਦਾ ਹੋਇਆ, ਪਤਾ ਨਹੀਂ ਅੱਗੇ ਕਿੰਨੇ ਜਿਉਂਦੇ ਹੋਣੇ ਨੇ। ਜਗ ਮੈਂ ਬਿਥਰੇ ਨਹੀਂ ਇਹ ਆਛੀ, ਮਤ ਸੰਤਨ ਮੈਂ ਨਾ ਹੈ ਨਿਬਾਂਛੀ। ਜਗ ਦੇ ਵਿੱਚ ਇਹ ਗੱਲ ਪ੍ਰਗਟ ਹੋਵੇ ਕਿ ਅਮਰਦਾਸ ਦੇ ਵਿੱਚ ਇੰਨੀਆਂ ਕਰਾਮਾਤਾਂ ਨੇ ਕਿ ਜਿਹਨੂੰ ਉਹਦਾ ਪੈਰ ਲੱਗ ਜਾਂਦਾ ਹੈ ਉਹ ਜਿਉਂਦਾ ਹੋ ਜਾਂਦਾ ਹੈ, ਇਹ ਸੰਤਾਂ ਦਾ ਮਤ ਨਹੀਂ ਹੈ ਕਿ ਕਰਾਮਾਤਾਂ ਨੂੰ ਪ੍ਰਗਟ ਕਰਨਾ। ਇਸ ਕਰਕੇ ਗੁਰੂ ਜੀ ਕਹਿੰਦੇ ਨੇ ਕਿ ਬਹੁਤੀ ਜ਼ਿਆਦਾ ਪ੍ਰਸਿੱਧੀ ਹੋ ਜਾਏਗੀ, ਬਹੁਤੀ ਜ਼ਿਆਦਾ ਮਸ਼ਹੂਰੀ ਹੋ ਜਾਏਗੀ, ਇਸ ਕਰਕੇ ਇਹ ਜਿਹੜਾ ਮਤ ਹੈ ਨਾ ਇਹ ਸੰਤਾਂ ਦਾ ਮਤ ਨਹੀਂ। ਯਾ ਤੇ ਅਬ ਮੇਰੀ ਸਿੱਖ ਮਾਨ,
दृढ़ राखो नहीं त्यागण ठान। सतगुरु अंगद देव सचे पातशाह जी कहते ने मैं जेड़ा भी अज तक तेनू वचन किया तू कदे नहीं मोड़िया, मेरी हर एक गल नू मन्या। जे मैं तेनू आख्या करामात नहीं करने ते तू करामात नहीं कीती। कहिंदे ने इस करके मैं एक होर तेनू हुक्म करदा है, ओह भी हुक्म तेनू मनना पवेगा। दृढ़ राखो नहीं त्यागण ठान, मेरी गल नू ध्यान दे नाल दृढ़ता दे नाल धारण करें, कदे भी इस गल नू छड्डी ना। इस तों बाद फिर सतगुरु सच्चे पातशाह जी ए हुक्म करदे ने, कहिंदे ने जब दर्शन की होए और प्यास, हम चल आवे गे तुझ पास। सतगुरु अंगद देव सच्चे पातशाह जी ने अमरदास नू आख्या कि अज तों बाद कदे भी मेरे दर्शनां दे वास्ते तू नहीं आउणा। कहिंदे ने जदों भी आउणा होवेगा असीं आपे ही तेरे कोल आवांगे। कहिंदे ने तू रोज आवेगा, पता नहीं किन्नियां हड्डियां तेरे चरणां नू छोण गईआं, पता नहीं की कुछ वापरेगा। अज तों बाद करड़ाई दे नाल मेरा तेनू हुक्म है कि कदे भी तू मेरे दर्शनां दे वास्ते गोइंदवाल दे विचों खडूर दे विच कदे नहीं पहुंचना। कहिंदे ने जदों दर्शनां दी बहुती ज्यादा प्यास तेरे मन दे विच वधेगी ते कहिंदे ने असीं आपे ही तेनू आण के दर्शन देवांगे, तू कदे नहीं आउणा। अज मत बिदत जगत नहीं होए, मेरे मन भावै बिद सोए। सतगुरु अंगद देव सच्चे पातशाह जी कहिंदे ने कि मेरे मन नूं इही गल पौंदी है, इही गल चंगी लगदी है कि अजमतां दा करामातां दा जिहड़ा प्रगटावा है ना उह जग दे विच बहुता ज्यादा ना होवे। तुम ही नित ऐसे ही करनो, जो संतन के मत शुभ बरनो। सतगुरु सच्चे पातशाह जी कहिंदे ने इस करके तू भी मेरी गल नूं इसे तरह दृढ़ता दे नाल मनन करना है। जो संतन को मत शुभ वर्णो, हे अमरदास यही संतां दा उच्चा ते सुच्चा मत है। क्योंकि बार बार जदों भी सतगुरु अंगद देव सच्चे पातशाह जी करामातां दी वरतों करन दा मना करदे ने ते यही गल कहिंदे ने कि संतां दा मत नहीं है कि करामातां दी वरतों करन। कहिंदे ने तू इसे तरह करना है, मेरे दर्शनां दे वास्ते नहीं आउणा, मैं आपे ही तैनू आण के दर्शन देवांगा। इस तरह तू दृढ़ता दे नाल मेरे वचन दी तामील कर, इन्हां नूं मन। सुन श्री अमरदास कर बंद, कहे ओ बचन श्री गुरु मुकंद। उस वेले अमरदास जी ने हथ जोड़े ने, हथ जोड़ के अर्ज करदे ने सतगुरु अंगद देव सच्चे पातशाह जी दे चरणां दे विच, कहिंदे ने श्री गुरु मुकंद, हे सतगुरु सच्चे पातशाह जी, हे मुक्ति दे दाते, सुनो मेरी बेनती। जो तुमको पावे पल सोई, करे अपन सुख पाए ना कोई। अमरदास जी हाथ जोड़ के कहंदे ने जो तुमको पावे पल सोई, हे सतगुरु अंगद देव सच्चे पातशाह जी, जो कुछ तुहानू पाउंदा है, जो कुछ तुहानू चंगा लगदा है ओही भला हुंदा है। जो तुद पावे नानका साई भली कार, गुरबाणी दा महावाक है कि ओही चंगा हुंदा है जो सतगुरु नूं पाउंदा है, जो सतगुरु नूं प्रवान है। कहिंदा है हे सच्चे पातशाह जो तुहानू चंगा लगदा है ओही कम सारिआं तों चंगा हुंदा है। करे अपर सुख पाए ना कोई, पर कहिंदा है कि जेकर तुहाडे हुक्म नूं ना मन के कोई अपने मुताबक अपने मन दे आखे लग के कोई गल करदा है ते सच्चे पातशाह ਉਹ ਤੁਹਾਨੂੰ ਚੰਗਾ ਨਹੀਂ ਲੱਗਦਾ। ਭਾਵ ਜੋ ਤੁਹਾਨੂੰ ਪਾਵੇ ਉਸ ਤੋਂ ਹੋਰ ਉਲਟ ਕਰਕੇ ਕੋਈ ਸੁਖਾਂ ਦੀ ਪ੍ਰਾਪਤੀ ਨਹੀਂ ਕਰ ਸਕਦਾ। ਜੇ ਤੁਸੀਂ ਮੈਨੂੰ ਹੁਕਮ ਕਰਦੇ ਹੋ ਕਿ ਮੈਂ ਤੁਹਾਡੇ ਦਰਸ਼ਨਾਂ ਦੇ ਵਾਸਤੇ ਨਹੀਂ ਆਉਣਾ ਤੇ ਇਹੀ ਮੇਰੇ ਵਾਸਤੇ ਸਾਰਿਆਂ ਤੋਂ ਚੰਗਾ ਵਚਨ। ਅਰ ਮੈਂ ਤੋ ਚਰਨਨ ਕੋ ਦਾਸੂ, ਤ੍ਰਿਪ ਤੋ ਨਹੀਂ ਤੁਮ ਦਰਸ ਪਿਆਸੂ। अमरदास जी बेबल होके कहिंदे ने कि बचन ते तुहाडा ना मनन योग नहीं है, मैं बचन दी तामीर करांगा पर फिर भी सच्चे पातशाह मैं तुहाडियां चरणां दा दास हां। मैं ज्यादा तो ज्यादा अपनी जिंदगी दा समां मानो के तुहाडे चरणां दे विच रह के बतीत करना चाहुंदा हां। तृप्तो नहीं तुम दर्श प्यास, मेरे मन दे विच तुहाडे दर्शनां दी प्यास इन्ना ज्यादा रहिंदी है कि मैं कदे दर्शन करके रजदा ही नहीं। आ गए श्री सत गुर जो पावे,
सोया छी हमको बन आवे। इस करके अमरदास जी कहंदे ने कि मैं चाहना हां कि ज्यादा तो ज्यादा तुहाडे कोल रवां, तुहाडे करीब रवां, ताकि तुहाडा बहुता चिर दर्शन कर सकां। आगे श्री सतगुरु जो पावे अगों कहंदा कि तुहाडी मर्जी है, तुहाडी रजा है, जो आछी हमको बनावे, जो तुहानू चंगा लगेगा ना उही मेरे वास्ते योग है। सीख तारे और दृढ़ करी पौने आयस के नाल, सांझ समय पाचल या पगन पहुंचे गोयंदवाल। उस वेले सतगुरु अंगद देव सच्चे पातशाह जी ने हुक्म किया कि नहीं पुरखा, तू मेरे कोल नहीं रह सकता, तू जदों चाह करेगा, मंग करेगा दर्शना दी, असी जरूर तेरे कोल हाजिर होवांगे, इस वेले तू चलिया जा। उस वेले कवि संतोख सिंह जी लिखते ने कि सतगुरु अंगद देव सच्चे पातशाह जी की सिख्या दृढ़ता दे नाल धारण किया है अमरदास जी ने, आग्या नू लैके फिर पिछले पैरी चलदिया चलदिया शामा दे समय अमरदास जी गोइंदवाल दे विच पहुंच गए। उस तों बाद सतगुरु सच्चे पातशाह जी दे हुक्म दी कदे भी उलंघना नहीं कीती, अंगद देव सच्चे पातशाह जी दे दर्शनां दे वास्ते कदे भी ओ नहीं गए। सो साध संगत जी, इस जगह दे उत्ते समय दी समाप्ति है, दूसरे पासे अध्याय भी समाप्त हो चुका है। कल नू ग्रंथाकार जी जिस तरह अगले नवे अध्याय दे विच इस कथा नू अगे बयान करनगे, मैं उसे तरह साध संगत दे सन्मुख अर्ज करांगा, अगे जो सतगुरु सच्चे पातशाह जी दी रजा होवेगी उसे तरह वरतेगी। अज इन्निया ही अर्जा करदा होया मैं इत्थे ही कथा नू विश्राम दे के सारी साध संगत तो खिमा दा जाच। हे अच्युत हे पार ब्रह्म अविनाशी अगनास, हे पूरन हे सर्व मैं दुख पंजन गुणतास, हे संगी हे निरंकार हे निर्गुण सब टेक, हे गोविंद हे गुण निदान जाके सदा विवेक, हे अपरंपर हर हरे है पी हो वनहार, हे संता के सदा संग ने धाराया धार, हे ठाकुर हो दास रो मैं निर्गुण गुण नहीं कोय, नानक दी जय नाम दान राखो ही है परोय, याही कुल ते प्रगट होय ताही कुल को नाम, पुन द्वादस गुरिंड को मेरी है प्रणाम।